प्यारी गुरु सवारी गुरु की हजूरी विच सज वज के बैठी साध संगत जी आओ पहला प्यार नाल गुरु फतेह सांझी करिए बोलना जी वाहे गुरु जी का खालसा तबा एक है रोटियां दो ने तुसीं कहोगे भी एक ऐसी विचार शुरू हो गई तवा एक है रोटियां दो ने एक बने न्याणे बोली जाते ने एक बने मैं बोली जाना पक्कू किदा न्याणे चुप करो मेरी वारी है 10 मिनट चुप कर जाओ धन्यवाद इस कमेटी का गुरद्वारा प्रबंधक कमेटी का जिन्होंने दास नूं मौका दिता आप जी दे नाल विचार सांझे करन दा जिवें भाई साहब ने कहा कि बड़ी सेवा कर रहे हैं कौम की कोई यही गल नहीं मैं लफ्ज वापस ले लवा सेवा कोई नहीं जिम्मेवारी है सेवा तो जिम्मेवारी या फर्ज इन लफ्जों के फर्क है एवें सेवा बना दी सी बदो बदी ये साडा फर्ज है वाहे क्यों क्योंकि असं अपने आप कहने ना दे नाल सिंह लाया सिंह कहें सो गुरद्वारा कमेटी का धनवाद जिन्होंने दास को मौका दिता इतने आने का दूसरा धनवाद कोई भी विचार शुरू करने तो पहला दास के गुरद्वार दियाँ कंधा का करेगा बड़िया सोहनिया कंधा ने किडे सोहने साढ़े गभरू जवान वीर झल के बैठिया ने ढोल आके बैठे सारे जने जदों का असं अपना भार अपनी जिम्मेवारी कंधा से पा दी है ना उदों का ही साडा कौमी तौर पर नुकसान हो रहा है प्रभु की उस्तत करो संत मीत सावधान एकागर जी असी जिम्मेवारियां ला दतियां कंधा नूं कहता भी झल दो झलिया जाता जे आ जाओ कहां माड़ा माड़ा कहां जो संगीत नहीं होता मेरे वीरो आ जाओ इतों तुसीं प्रचारक बन जाना है सिख कौम दे विच कला कला प्रचारक बन की लोड़ है सानू जिम्मेवारी समझिए सेवा नहीं जिम्मेवारी समझिए इट इज़ आर रिस्पोंसिबिलिटी ये साड़ी जिम्मेवारी है इनू जिम्मेवारी समझने की कोशिश करिए भाई साहब जी ने बहुत सोहने तरीके दे नाल दास का मन भर आया जदों भाई साहब सतवंत सिंह जी की भाई साहब भाई बेअंत सिंह जी की भाई साहब भाई किहर सिंह जी की इतिहास बारे आप जी नूं जाणू करवा रहे सन कैसे योधे हन साडी कौम दे जिन्हां ने जानां दी परवाह नहीं कीती किन्ना खातर साडी खातर कि साडी आइडेंटिटी साडी पहचान मेनटेन रहे असीं अपनी पहचान ना गवा जाइए साडी खातर उन्होंने अपनियां जानां दे दित्तियां दास का टॉपिक जो भाई साहब बोल के गए इहो ही सी लेकिन हुण आपां उस गल नूं कवर कर लिया है भाई साहब ने थोड़ा जिहा टच किया जिंदा हरजिंदर सिंह जिंदा ते भाई साहब भाई सुखदेव सिंह सुखा हुण आओ आपां भाई साहब भाई हरजिंदर सिंह जिंदा ते भाई साहब भाई सुखदेव सिंह सुखा बारे गल कर लीए इस ही लड़ी के अगे जा के अरदास पढ़ते हाँ असीं सारे अरदास पढ़ते हैं मैं अरदास का बंद साझा करना चाहना तेरे नाल दो बंद पंजां प्यारियां चौहां साहिबजादियां चालियां मुक्तियां हठियां जपियां तपियां जिन्ना नाम जपिया वंड छकिया देग चलाई तेग वाही देखिया लठ कीता तिना प्यारिया सच्यारिया की कमाई का ध्यान करके बोलो जी अगला पंथ जिन्ना सिंघा सिंघणिया ने धर्म हेत सीस दिते बंद बंद कटाए खोपरिया लहाइया तन आरिया नाल चराए गए गुरद्वारिया की सेवा लई कुर्बानियां कीतियां सिखी केसा स्वासा संगन बाई धर्म ने आ रहा उन्होंने सिखी केसा स्वासा संगन बाई तिना की कमाई का ध्यान करके बोलो जी
वाहे गुरु। दास ने अरदास पढ़ रहा सी, अज तो डेढ़ साल पहला दास की शेर सी, अरदास पढ़ी मैं क्या पिछे वाहेगुरु आ गया। क्यों आ गया? यह प्रण है, प्रण तुसी ध्यान धरिया, यह ध्यान तुसी ध्यान धर के गल की वाहेगुरु मैं प्रण करता हाँ जिन्हां सिंघां सिंघणियां ने तरन हेत सीस दिते, बंद बंद कटाए, खोपरियां लहाइया, चरखड़ियां ते चढ़ गए, उन्होंने अपने ध्यान में लिया के अपनी मानसिकता में लिया के अज तो बाद मेरा जीवन उन्होंने वर्गा हो जाएगा। इतने वाहेगुरु निकलिया, इतने असं वाहेगुरु कहा कि यह साडा प्रोमिस सही है। आप गल करते हैं इतिहास की, इतिहास का जीवन दे विच कोई फायदा नहीं जे इतिहास सिरजिए ना। इतिहास संकेत है इतिहास सिरजन वास्ते, असीं इतिहास तां पढ़ते हाँ तां कि असीं इतिहास सिरज सकीए। जिन्ना चिर इतिहास सिरजन दे असीं काबल नहीं हुंदे उन्ना चिर इतिहास नहीं कहानी है, जो कह रहा वो है ही नहीं। गुरु गोबिंद सिंह जी ने चार बच्चे सारा परिवार देश की खातर शहीद करवा दिता, किन्ने शहीद होए ने असीं ना लैंदे हाँ, लेकिन साढ़े अंदर अज साडा स्टेटस अज असीं कित्थे खड़े हाँ गल ये काउंट करती है। मेरा दादा पहलवान सी, बड़िया उन्हें छिंझां लड़ियां, हमेशा जितता रहा, मैं शराबी हाँ मेरे दादे ना मैनू की लगे। शहीद होए ने उन्हां शहीदां दा साडे जीवन ते की असर आ इस गल नूं वेखणा आ। गल है सतवंत सिंह भाई बेअंत सिंह दी, भाई केर सिंह दी, जो भाई साहब कर गए ने अगे वधीए इसे ही लड़ी नूं। भाई सुखा ते जिंदा जिन्हां ने एक लैटर लिखी सी, लैटर किहनूं लिखी सी? प्रेजीडेंट नूं, राष्ट्रपति नूं, माफ करना, राष्ट्रपति नूं लैटर लिखी। वो लैटर नूं अपने जीवन दे विच अपने जीवन नाल रिलेट करके वेखिए, गुरमत अनुसार नाले वो वेखिए भी वो भाई साहब जी की जज्बात लिख रहे हैं। साढ़े को डॉक्यूमेंट है, अच्छ मेरे को फोटो कॉपी पई है, जे किसी ने करवाइया उसके बाद विच करवा सकता है। वो एक लैटर लिखी, लैटर दे विच सब तो पहला टॉपिक जिहड़ा उन्हां दा है, सब तो पहला कहिंदे ने फांसी का हुक्म सिर मत्थे प्रवान है सानू। ਇਹ ਲੈਟਰ ਲਿਖਣ ਦੇ ਜਿਹੜਾ ਪਹਿਲਾ ਟੌਪਿਕ ਬਣਾ ਰਹੇ ਨੇ ਨਾ, ਉਹ ਕਹਿੰਦੇ ਨੇ ਫਾਂਸੀ ਦਾ ਹੁਕਮ ਸਿਰ ਮੱਥੇ ਪ੍ਰਵਾਨ ਹੈ, ਕਿਤੇ ਇਹ ਮਹਿਸੂਸ ਨਾ ਕਰ ਲਵੀਂ ਵੀ ਅਸੀਂ ਕੋਈ ਮਰਸੀ ਪਟੀਸ਼ਨ ਪਾ ਰਹੇ ਹਾਂ, ਅਸੀਂ ਫਾਂਸੀ ਪਹਿਲਾਂ ਹੀ ਅਸੈਪਟ ਕਰ ਲਈ। ਵੀ ਅਸੈਪਟ ਐਕਸੀਕਿਊਸ਼ਨ, ਇਹ ਫਾਂਸੀ ਨੂੰ ਪਹਿਲਾਂ ਹੀ ਅਸੈਪਟ ਕਰ ਲੈਂਦੇ ਅਸੀਂ। ਅਗਲੀ ਗੱਲ ਵਿਪਰ ਸੰਸਕਾਰ ਅਤੇ ਗੁਰੂ ਚੇਤਨਾ, ਮੈਂ ਕੁਛ ਪੁਆਇੰਟ ਲੈਣੇ ਨੇ ਕਿਉਂਕਿ ਸਮਾਂ ਜਿਹੜਾ ਉਹਦੇ ਮੁਤਾਬਕ ਰਹਿ ਕੇ ਗੱਲ ਕਰ ਸਕੀਏ ਆਪਾਂ। ਬਿੱਪਰ ਸੰਸਕਾਰ ਤੇ ਗੁਰੂ ਚੇਤਨਾ, ਬਿੱਪਰ ਕੀ ਹੈ? ਬਿੱਪਰ ਬ੍ਰਾਹਮਣ ਰੀਤੀ, ਬੇਪਿਕ ਡਿਗਰੀ ਹੈ, ਵੈਸੇ ਬੇਪਿਕ ਡਿਗਰੀ ਹੈ। ਬ੍ਰਾਹਮਣ ਪੜ੍ਹ ਕੇ ਸੰਸਕ੍ਰਿਤ ਦੀ ਵਿੱਦਿਆ ਹਾਸਲ ਕਰਕੇ, ਮਨੁ ਸਿਮਰਤੀਆਂ ਦੀ ਵਿੱਦਿਆ ਹਾਸਲ ਕਰਕੇ ਬਿੱਪ ਖਵਾਉਂਦਾ ਹੈ, ਸ਼ਬਦ ਵੀ ਹੈ ਗੁਰੂ ਭਾਸ਼ਾ ਜੀ ਕਹਿੰਦੇ ਸਾਲ ਗ੍ਰਾਮ ਬਿੱਪ ਪੂਜ ਮਨਾਵਾਂ। ਬਿੱਪਰ ਜਿਹੜੇ ਉਸ ਪਦਵੀਆਂ ਨੂੰ ਹਾਸਲ ਕਰ ਚੁੱਕੇ ਸਨ ਅਤੇ ਉਹਨਾਂ ਨੇ ਇੱਕ ਫਿਲਾਸ ਉਹਨਾਂ ਨੇ ਇੱਕ ਮੈਥੋਲੋਜੀ ਉਸ ਟਾਈਮ ਦੇ ਉੱਤੇ ਫੈਲਾਈ ਹੋਈ ਸੀ। ਭਾਈ ਸਾਹਿਬ ਜੀ ਪਿੱਪਰ ਦੇ ਨਾਲ ਕੰਪੈਰੀਜ਼ਨ ਕਰ ਰਹੇ ਨੇ ਲੈਟਰ ਦੇ ਵਿੱਚ ਜਿਹੜੀ ਰਾਸ਼ਟਰਪਤੀ ਨੂੰ ਲਿਖ ਰਹੇ ਨੇ, ਪਿੱਪਰ ਸੰਸਕਾਰ ਅਤੇ ਗੁਰੂ ਚੇਤਨਾ ਉਹਨਾਂ ਦੇ ਲਫ਼ਜ਼। ਉਹ ਕਹਿੰਦੇ ਨੇ ਅਕਾਲ ਤਖ਼ਤ ਬਾਰੇ ਗੱਲ ਕਰੀਏ, ਜਿਸ ਅਕਾਲ ਤਖ਼ਤ ਦੇ ਉੱਤੇ ਤੁਸੀਂ ਹਮਲਾ ਕੀਤਾ ਹੈ, ਜਿਸ ਅਕਾਲ ਤਖ਼ਤ ਨੂੰ ਤੁਸੀਂ ਢਹਿ ਢੇਰੀ ਕਰ ਦਿੱਤਾ ਹੈ, ਤੁਸੀਂ ਉਹਨੂੰ ਬਿਲਡਿੰਗ ਸਮਝਦੇ ਜੇ, ਬਿਲਡਿੰਗ ਤੁਸੀਂ ਉਹਨੂੰ ਸਾਡੇ ਪੂਜਾ ਦਾ ਕੇਂਦਰ ਸਮਝਦੇ ਜੇ, ਵੀ ਕਾਲ ਤੱਕ ਡੱਟ ਗਿਆ, ਸਿੱਖ ਖਤਮ ਹੋ ਗਏ। ਉਹਨਾਂ ਦੇ ਲਫ਼ਜ਼ ਨੇ ਲੈਟਰ ਦੇ ਵਿੱਚ, ਵੇਖੋ ਉਹਨਾਂ ਦੀ ਵਿਚਾਰਧਾਰਾ ਕਿੱਥੇ ਖੜੀ ਸੀ, ਸਾਡੀ ਵਿਚਾਰਧਾਰਾ ਜੀ ਕਿੱਥੇ। ਜਿਸ ਅਕਾਲ ਤਖ਼ਤ ਨੂੰ ਤੁਸੀਂ ਢਹਿ ਢੇਰੀ ਕਰ ਦਿੱਤਾ, ਉਹਨੂੰ ਤੁਸੀਂ ਸਾਡੇ ਪੂਜਾ ਦਾ ਸਥਾਨ ਸਮਝਦੇ ਜੇ, ਉਹਨੂੰ ਸਾਡਾ ਤੁਸੀਂ ਤੇਜ ਸਮਝਦੇ ਜੇ, ਲੇਕਿਨ ਯਾਦ ਰੱਖਣਾ ਅਕਾਲ ਤਖ਼ਤ ਸਾਡਾ ਪੂਜਾ ਦਾ ਸਥਾਨ ਨਹੀਂ, ਉਹ ਤੇਜ ਨਹੀਂ, ਕਿਉਂਕਿ ਸਿੰਘ ਤੇਜ ਦੀ ਪੂਜਾ ਨਹੀਂ ਕਰਦਾ, ਸਿੰਘ ਤੇਜ ਧਾਰਨ ਕਰਦਾ ਹੈ। ਭਾਈ ਸਾਹਿਬ ਭਾਈ ਜਿੰਦਾ ਜੀ ਅਤੇ ਸੁੱਖਾ ਜੀ ਲਿਖ ਰਹੇ ਨੇ, ਉਹ ਸਾਡੇ ਤੇਜ ਦਾ ਸਥਾਨ ਹੈ, ਲੇਕਿਨ ਅਸੀਂ ਤੇਜ ਦੀ ਪੂਜਾ ਨਹੀਂ ਕਰਦੇ, ਅਸੀਂ ਤੇਜ ਧਾਰਨ ਕਰਦੇ। ਅਕਾਲ ਤਖ਼ਤ ਦੇ ਕੰਸੈਪਟ ਬਾਰੇ ਰਾਸ਼ਟਰਪਤੀ ਨੂੰ ਲਿਖ ਰਹੇ ਨੇ, ਸਾਡੇ ਅਕਾਲ ਤਖ਼ਤ ਦਾ ਕੰਸੈਪਟ ਕੀ ਹੈ? ਵੀ ਤੁਸੀਂ ਸੋਚਿਆ ਮੀਰੀ ਅਤੇ ਪੀਰੀ ਦੀ ਗੱਲ ਜਿੱਥੋਂ ਹੋ ਰਹੀ ਹੈ, ਮੀਰੀ ਪੀਰੀ ਦੀ ਗੱਲ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਸ਼ੁਰੂ ਹੋ ਗਈ। ਭਾਈ ਗੁਰਦਾਸ ਜੀ ਕਹਿੰਦੇ ਨੇ ਨਾ, ਸਾਥ ਕਿਤਾਬ ਕਛ ਪੂਜਾ ਵਾਂਗ ਮਸੱਲਾ ਧਾਰੀ,
हाथ च डांग फड़ी वह तलवार बनती है गां जाके कृपान माफ करना वह कृपान बनती है गां जाके आसा हथ किताब काश कूजा वांग सलाहदारी हाथ च डांग रखते हैं गुरु पातशाह जी यह मीरी का सिद्धांत पीरी का सिद्धांत गुरु नानक पातशाह लागू किया है गुरु पातशाह जी ने गुरु हरगोबिंद पातशाह जी ने आ लेकिन यह उत्पन्न उतों का ही हो गया इन प्रैक्टिस के कोई किसी वेले पहला थ्योरियां पैदा की जा प्रैक्टिकल थ्योरी पैदा होने तो बाद सामने लिया जाता है यह गुरु पातशाह जी उदों होंद च लै रहे हैं भाई तारू पोपड़ जी जदों अहमदाबाद के हमला होया है अग बजाते बजाते उत्थे अपनी शहादत दे जाते हैं क्यों वह शहीदी कित्थों आ गई गुरु नानक पातशाह क्योंकि इलाही बचन ने उन्होंने बचना के उन्होंने महसूस कर लिया भी ये जीवन की कीमत कोई नहीं ये जीवन जेड़ा गुरु लेखे जेड़ा सच लेखे लग जाए वह जीवन है शहीदियों के नाल साडा इतिहास भरिया पिया है हुण भाई साहब भाई लैटर लिख रहे हैं अकाल तख्त का सिद्धांत दृढ़ करवा रहे हैं दस रहे हैं मीरी पीरी का सिर्फ वो संकेत है मीरी पीरी का संकेत है लेकिन सिख संकेत की पूजा नहीं करता सिर्फ संकेत को धारण करता है ताकि वह प्रैक्टिकल लाइफ अपनी वो मुताबक बना सके गुरबाणी भी कहती है वड्डा तेरा दरबार सच्चा तुद तख्त सिर शाह पातशाह निश्चल चौशाह अंदर राजा तख्त है आपे करे न्याय भी जिहड़ा अकाल तख्त है सब तो पहला साढ़े अंदर एक धर्मराज एक तख्त बैठा है जिहड़ा साडा जमीर वो सानू हमेशा गिल्टी सानू हमेशा एहसास करवाउंदा रहिंदा है बंदिया तू की माड़ा कर रहे हैं तू की चंगा कर रहे हैं तो जिहड़ा बाहरी अकाल तख्त है वह साडा संकेत है सानू बाहरी तौर पर एक्सटरनल तौर पर रियलाइज करवा रहा है साडे अंदरले तख्त का तुसी उस तख्त नूं ढा के महसूस कर रहे हो कि सिखां दी मीरी पीरी दे कंसैप्ट नूं खत्म कर दिता नहीं मीरी पीरी दा कंसैप्ट अज वी जींदा है हुण अगे वधीए चिट्ठी दे विच अगली गल करदे ने भाई साहब जी उह कहिंदे ने इन्हां ने दोष लाया जिंदे ते सुखे दे कि तुसी निहत्थे ते वार कीता निहत्थे नूं मार दिता जनरल वैद्या नूं मारिया कि निहत्था सी तुसीं मार दिता हुण जवाब दिंदे ने वो कहें निहत्था नहीं सी जो असी गोली चलाई है ये नाल ये अंग रक्षक सन ये सिक्योरिटी सी सिक्योरिटी गार्ड ये नाल सन ये आप पूरा लैस सी हथियारां दे नाल निहत्था कितना कहते जी लेकिन जो तुम इतिहासिक नजरिए दे नाल रेवोल्यूशनरी सोच सोच दे नाल इस नूं देखते जी भगत सिंह शहीद उधम सिंह जिन्हें भी साढ़े आजादी के जिन्हें तुम भी मानते जे कि देश भगत तो असं भी मानते हैं देश भगत उन्होंने बारे की ख्याल है उधम सिंह बारे की ख्याल है कैक्सटन हाल के जाके जनरल डायर गोली मार रहे हैं तो फोटो पई लेके हिंचाई जी जनरल डायर कैक्सटन हाल के पहला भी मार सकता सी बड़े मौके मिले नहीं मारिया क्यों बोलियां के कन्न खोलना चाहता सी असी इनू मार के ताडे बोलियां के कन्न खोले ने नहत्थे असी हाँ सिख नूं तुसीं हर पासे तो निहत्था कर दिता सिख की विचारधारा खोलिया तुसीं साडे अंदर नित नवा विवाद छेड़ के सानू आपस विच वंडियां पवा दित्तियां असीं आपस च लड़ रहे हैं एक दूजे दीआं पग्गां छाल रहे हैं ते असीं बड़े माण नाल कहिंदे हां कि इस बंदे दी पग्ग लाउणी है मैं माफ करना पिछले चैनल ते मौका मिलिया सी दस नूं जाण दा कदी किसी की पग नूं हथ ना पाओ पाओ भावें उह मुसलमान ही क्यों ना होवे पग लाउणी साडा सिद्धांत नहीं जी आपस बह के गलबात कर लो लत वड़ दो जो ज्यादा गल है तो यह भी ना करो उदा वैसे इन्नी लोड़ नहीं पर जो ज्यादा गुस्सा तो इदा कढ़ लो पग ये मेरी नहीं है पग ताडी नहीं है गुरु गोबिंद सिंह ने सरदारी दी है तुहानू यह उहदी है तुसीं लाउण जा रहे जे ये समझ लो गुरु गोबिंद सिंह की दित्ती हुई निशानी नूं तुसीं मिट्टी दे विच रोलण दी कोशिश कर रहे हुंदा है साडे साडे इंग्लैंड च हुंदा है गुरुद्वारिआं च वेखीदा है हुण दोष लाया गया तुसीं निहत्थे ते वार कर रहे जे वह चिट्ठी च लिख रहे ने मैं सारी चिट्ठी की गल अपनी लाइफ नाल रिलेट करन की कोशिश कर रहा निहत्थे ते वार कीता वह कहिंदा याद कर चिट्ठी च लिखे याद कर उह समां 18वीं सदी दे विच नादर शाह वर्गे बदाली वर्गे जदों हिंदुस्तान दे विच हिंदवानियां नूं गुलाम बना के लै जांदे सन
ਟਕੇ ਟਕੇ ਦੇ ਵੇਚਦੇ ਸਨ ਉਦੋਂ ਵੀ ਸਿੱਖ ਏਦਾਂ ਹੀ ਵਾਰ ਕਰਦੇ ਸਨ ਜਿਨ੍ਹਾਂ ਨੂੰ ਤੁਸੀਂ 12 ਵਜਣੇ ਕਹਿ ਦਿੱਤਾ 12 ਵਜਣੇ ਦੇ ਪਿੱਛੇ ਦੋ ਕਨਸੈਪਟ ਨੇ ਇੱਕ ਤੇ 12 ਵਜੇ ਦਾ ਮਿਡ ਨਾਈਟ ਦਾ ਸਮਾਂ ਸੀ ਜਦੋਂ ਸਿੱਖ ਇਹ ਹਿੰਦੁਆਨੀਆਂ ਨੂੰ ਜਾਂ ਕੈਦ ਕੀਤੀਆਂ ਹੋਈਆਂ ਔਰਤਾਂ ਨੂੰ ਛਡਾਉਣ ਜਾਂਦੇ ਸਨ ਦੂਸਰਾ ਸੀ ਜਿਹੜੀਆਂ 12 ਮਿਸਲਾਂ ਜਦੋਂ ਇੱਕ ਝੰਡੇ ਹੇਠ ਆ ਜਾਂਦੀਆਂ ਸਨ ਉਦੋਂ ਵੀ 12 ਵਜੇ ਕਹਿੰਦੇ ਸੀ ਵੀ ਅੱਜ ਸਿੱਖਾਂ ਦੇ 12 ਅੱਜ ਮਿਸਲਾਂ 12 ਇੱਕ ਝੰਡੇ ਹੇਠ ਆਈਆਂ ਨੇ ਕੋਈ ਨਾ ਕੋਈ ਕ੍ਰਾਂਤੀ ਦੀ ਗੱਲ ਕਰਨੀ ਤੁਸੀਂ ਯਾਦ ਕਰੋ ਉਹ ਸਮਾਂ ਜਦੋਂ ਹਿੰਦੁਸਤਾਨ ਦੇ ਵਿੱਚ ਅਬਦਾਲੀ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦਾ ਸੀ ਸਿੱਖ ਏਦਾਂ ਹੀ ਜਾਂਦੇ ਸਨ ਆਪਣੇ ਲਫ਼ਜ਼ ਨੂੰ ਵਾਪਸ ਲੈ ਸਿੱਖ ਕਦੀ ਨਿਹੱਥੇ ਤੇ ਵਾਰ ਨਹੀਂ ਕਰਦਾ ਨਿਹੱਥੇ ਤੇ ਵਾਰ ਤੁਸੀਂ ਕੀਤਾ ਹੈ 84 ਦੇ ਟਾਈਮ 15,000 ਹਰ ਇੱਕ ਦੇ ਵੱਖੋ ਵੱਖਰੇ ਅੰਕੜੇ ਨੇ 15,000 ਘੱਟੋ ਘੱਟ ਮੰਨ ਲਓ ਜਿਹੜਾ ਸਿੱਖ ਸ਼ਹੀਦ ਕਰ ਦਿੱਤਾ ਅੰਦਰ ਲੜਨ ਵਾਲੇ ਕਿੰਨੇ ਸਨ ਬਹੁਤ ਥੋੜ੍ਹੇ ਸਨ ਜਿਹੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਸ਼ਹੀਦ ਕੀਤੇ ਦੱਸੋ ਉਹਨਾਂ ਦਾ ਕੀ ਹਿਸਾਬ ਹੈ ਤੁਹਾਡੇ ਕੋਲ ਨਵੰਬਰ 84 ਦੇ ਵਿੱਚ ਕਤਲੇਆਮ ਕੀਤਾ ਦੰਗੇ ਨਹੀਂ ਦੰਗੇ ਹੁੰਦੇ ਦੋਵਾਂ ਧੜਿਆਂ ਦੇ ਵਿੱਚ ਜਦੋਂ ਭੜਕ ਕੇ ਆਪਸ 'ਚ ਇੱਕ ਦੂਜੇ ਦੇ ਸੱਟਾਂ ਲਾਉਂਦੇ ਨੇ ਪਤਾ ਹੀ ਨਹੀਂ ਸਿੱਖਾਂ ਦਾ ਪਤਾ ਨਹੀਂ ਇਹ ਕੰਮ ਹੋ ਰਿਹਾ ਹੈ ਜਿਹੜਾ ਕਤਲੇਆਮ ਤੁਸੀਂ ਕੀਤਾ ਹੈ ਉਹਦੇ ਬਾਰੇ ਕੀ ਵਿਚਾਰ ਹੈ ਰਾਸ਼ਟਰਪਤੀ ਨੂੰ ਵੇਖੋ ਇਹ ਗੱਲ ਲਿਖ ਰਹੇ ਨੇ ਹੋ ਸਕਦਾ ਵੀ ਇਹਨਾਂ ਲਫ਼ਜ਼ਾਂ ਨੂੰ ਥੋੜ੍ਹਾ ਸੌਖਾ ਕਰਕੇ ਲਿਖ ਦਿੰਦੇ ਸ਼ਾਇਦ ਰਹਿਮ ਮਿਲ ਜਾਂਦਾ ਲੇਕਿਨ ਰਹਿਮ ਲਈ ਪਹਿਲਾਂ ਹੀ ਉਹਨਾਂ ਨੇ ਕਲੀਅਰ ਕਰ ਦਿੱਤੇ ਵੀ ਸਾਨੂੰ ਫਾਂਸੀ ਪ੍ਰਵਾਨ ਹੈ ਅਸੀਂ ਨਿਹੱਥੇ ਦੇ ਵਾਰ ਨਹੀਂ ਕਰਦੇ ਚਿੱਠੀ ਦੇ ਵਿੱਚ ਲਿਖ ਰਹੇ ਨੇ ਅਗਲੀ ਗੱਲ ਰੱਬ ਦੀ ਮਿਹਰ ਤੇ ਸਾਡਾ ਗਰੂਰ ਅਸੀਂ ਕੰਪੈਰੀਜ਼ਨ ਕਰਨਾ ਹੈ ਸਾਡਾ ਗਰੂਰ ਸਾਡੀ ਰੱਬ ਦੀ ਸਾਡੇ ਅਕਾਲ ਦੀ ਗੁਰੂ ਗ੍ਰੰਥ ਸਾਹਿਬ ਦੀ ਫਲਸਫੀ ਉਹਦੀ ਵਿਚਾਰਧਾਰਾ ਹੈ ਲੇਕਿਨ ਤੁਸੀਂ ਅੱਜ ਜਿਸ ਮਟੀਰੀਅਲਿਸਟਿਕ ਦੁਨੀਆ ਦੇ ਵਿੱਚ ਰਹਿ ਰਹੇ ਜੇ ਜਿਸ ਕੁਰਸੀਆਂ ਦੇ ਉੱਤੇ ਤੁਸੀਂ ਬੈਠੇ ਜੇ ਤੁਸੀਂ ਉਹਨਾਂ ਬਾਦਸ਼ਾਹੀਆਂ ਨੂੰ ਆਪਣਾ ਗਰੂਰ ਮੰਨ ਲਿਆ ਲੇਕਿਨ ਸਾਡਾ ਗਰੂਰ ਸਾਡੀ ਸੋਚ ਹੈ ਸਾਡਾ ਗਰੂਰ ਸਾਡੀ ਸੱਚ ਦੀ ਵਿਚਾਰਧਾਰਾ ਹੈ ਹਮੇਸ਼ਾ ਹੀ ਸਿੱਖ ਬਾਦਸ਼ਾਹ ਹੈ ਅਸੀਂ ਹਮੇਸ਼ਾ ਹੀ ਬਾਦਸ਼ਾਹ ਹੈ ਇਹ ਨਾ ਸੋਚਿਓ ਕਿ ਸਿੱਖਾਂ ਨੂੰ ਤੁਸੀਂ ਉਹਦੇ ਹੱਕ ਖੋਲ ਲਏ ਉਹਨਾਂ ਨੂੰ ਕਿਸੇ ਜਗ੍ਹਾ ਨਹੀਂ ਛੱਡਿਆ ਸਿੱਖ ਅੱਜ ਵੀ ਬਾਦਸ਼ਾਹ ਹੈ ਖਾਲਸੇ ਦਾ ਮਤਲਬ ਖੁਦ ਮੁਖਤਿਆਰ ਖਾਲਿਸਤਾਨ ਦਾ ਮਤਲਬ ਕੀ ਖੁਦ ਮੁਖਤਿਆਰੀ ਦੇਸ਼ ਜਿਹਦੇ ਵਿੱਚ ਹਰ ਇੱਕ ਦੇ ਰਾਈਟਸ ਪੂਰੇ ਹੋਣ ਜਿਹਨੂੰ ਹਰ ਇੱਕ ਨੂੰ ਬਰਾਬਰਤਾ ਦਾ ਸਿਧਾਂਤ ਮਿਲੇ ਹਰ ਇੱਕ ਨੂੰ ਬਰਾਬਰਤਾ ਦੇ ਹੱਕ ਮਿਲਣ ਉਹ ਸੀ ਖਾਲਿਸਤਾਨ 1947 ਦੇ ਵਿੱਚ ਇਹਨੂੰ ਪੰਜਾਬ ਰਾਜ ਵੀ ਕਹਿੰਦੇ ਸਨ ਪੰਜਾਬ ਰਾਜ ਦੀ ਗੱਲ ਖਾਲਿਸਤਾਨ ਦੀ ਜਿਹੜਾ ਮੁੱਦਾ ਹੈ ਬਾਅਦ 'ਚ ਇਹਨਾਂ ਨੇ ਪਾਇਆ ਇਹਦੇ ਵਿੱਚ ਇਹ ਪੋਲੀਟੀਕਲ ਮੋਟੋ ਹੁੰਦੇ ਨੇ ਜਿਹੜੇ ਸਾਡੀਆਂ ਸ਼ਕਤੀਆਂ ਨੂੰ ਕਮਜ਼ੋਰ ਕਰਨ ਵਾਸਤੇ ਪਾਉਂਦੇ ਨੇ ਸਾਡੇ ਵਿੱਚ ਇਹ 1947 ਦੀ ਜੰਗ ਚੱਲ ਰਹੀ ਹੈ ਖਾਲਿਸਤਾਨ ਦੀ ਲੇਕਿਨ ਨਾਮ ਉਹ ਸੀ ਪੰਜਾਬ ਰਾਜ ਕਦੇ ਖਾਲਸਾ ਰਾਜ ਫਿਰ ਇਹ ਖਾਲਿਸਤਾਨ ਦੇ ਨਾਮ ਨਾਲ ਪ੍ਰਚਲਿਤ ਹੋ ਗਿਆ ਹੁਣ ਸਾਡਾ ਗਰੂਰ ਕੀ ਹੈ ਸਾਡਾ ਮਾਨ ਕੀ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿੰਨਾ ਚਿਰ ਸਿੱਖ ਬਾਣੀ ਨਾਲ ਜੁੜਿਆ ਸਿੱਖ ਕਦੀ ਗਰੀਬ ਨਹੀਂ ਸਿੱਖ ਹਮੇਸ਼ਾ ਹੀ ਬਾਦਸ਼ਾਹ ਹੈ ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਖਾਲਸਾ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਹੁਣ ਸਾਡਾ ਪਿਓ ਬਾਦਸ਼ਾਹ ਹੈ ਜਿਹਨੂੰ ਅਸੀਂ ਗੁਰੂ ਗੋਬਿੰਦ ਸਿੰਘ ਕਹਿੰਦੇ ਹਾਂ ਤੇ ਬਾਦਸ਼ਾਹ ਦਾ ਪਿਓ ਬਾਦਸ਼ਾਹ ਦਾ ਜਿਹੜਾ ਪੁੱਤਰ ਹੈ ਉਹ ਆਪਣੇ ਆਪ ਨੂੰ ਕੰਗਾਲ ਕਹੀ ਜਾਂਦੇ ਹੁੰਦਿਆਂ ਵੀ ਨਹੀਂ ਪਿੱਠ ਲੱਗਦੀ ਹੈ ਅਗਲੀ ਗੱਲ ਚਿੱਠੀ ਦੇ ਵਿੱਚ ਲਿਖ ਰਹੇ ਨੇ ਕਹਿੰਦੇ ਤੁਸੀਂ ਪੰਜਾਬ ਦੀ ਸ਼ਾਹ ਰਾਗ ਵੱਢ ਰਹੇ ਨੇ ਏਡੀ ਮਾੜੀ ਨੀਤੀ ਤੁਸੀਂ ਚਾਣਕਿਆ ਦੀ ਨੀਤੀ ਦੇ ਆਧਾਰ ਤੇ ਚੱਲਦੇ ਹੋਏ ਪੰਜਾਬ ਦੀ ਸ਼ਾਹਰਾਗ ਨੂੰ ਵੱਢਣ ਦੀ ਕੋਸ਼ਿਸ਼ ਕਰ ਰਹੇ ਜੀ ਉਹ ਸ਼ਾਹਰਾਗ ਉਹਨਾਂ ਕਿੱਦਾਂ ਵੱਢੀ ਆਓ ਦੇਖੀਏ ਅਸੀਂ ਕਿ ਉਹਦੇ ਵਿੱਚ ਪੇਟ ਦੇ ਵਿੱਚ ਤਾਂ ਨਹੀਂ ਆ ਗਏ ਆਪਣੇ ਆਪ ਨੂੰ ਰਿਲੇਟ ਕਰੋ ਇਸ ਇੰਸੀਡੈਂਟ ਨਾਲ ਇਸ ਇਤਿਹਾਸ ਨੂੰ ਪੜ੍ਹਨ ਦਾ ਸੁਣਨ ਦਾ ਫਾਇਦਾ ਤਾਂ ਹੈ ਕਿ ਸਾਡੀ ਲਾਈਫ ਦੇ ਵਿੱਚ ਸਾਡੀ ਡੇਲੀ ਲਾਈਫ ਦੇ ਵਿੱਚ ਰਿਲੇਟ ਹੋ ਜਾਵੇ ਸ਼ਾਹਰਾਗ ਸਭ ਤੋਂ ਪਹਿਲਾਂ ਪੁਆਇੰਟ ਉਹਨਾਂ ਲਿਆ ਕਲਚਰ ਦਾ ਅੱਜ ਪੰਜਾਬ ਦੇ ਵਿੱਚ ਕਿੱਡਾ ਗੰਦਾ ਕਲਚਰ ਪਾਤਾ ਪੰਜਾਬ ਦਾ ਗੰਦਾ ਕਲਚਰ ਉਹਦੇ ਵਿੱਚ ਪਾਉਣ ਦਾ ਸਾਡੇ ਬੱਚਿਆਂ ਨੂੰ ਪਤਾ ਹੈ ਸੰਜੇ ਦੱਤ ਕੌਣ ਹੈ ਸਾਡੇ ਬੱਚਿਆਂ ਨੂੰ ਪਤਾ ਹੈ ਸੁਨੀਲ ਸ਼ੈਟੀ ਕੌਣ ਹੈ ਸਾਰੇ ਐਕਟਰਾਂ ਦਾ ਪਤਾ ਹੈ ਕਦੇ 5-7 ਸ਼ਹੀਦ ਪੁੱਛ ਕੇ ਵੇਖ ਲਿਓ ਨਹੀਂ ਪਤਾ ਹੋਏਗਾ ਕਿਉਂਕਿ ਅਸੀਂ ਇਹਨਾਂ ਨੂੰ ਇਨਫੋਰਮੇਸ਼ਨ ਹੀ ਨਹੀਂ ਦਿੱਤੀ ਅਸੀਂ ਉਸ ਕਲਚਰ ਦੇ ਵਹਿਣ ਸਾਡਾ ਕਸੂਰ ਨਹੀਂ ਅਸੀਂ ਉਸ ਕਲਚਰ ਦੇ ਵਹਿਣ ਵਿੱਚ ਇੰਨੇ ਵਹਿ ਗਏ ਅੱਜ ਹੀਰ ਰਾਂਝਾ ਸੱਸੀ ਪੁੰਨੂ ਮਿਰਜ਼ਾ ਸਾਹਿਬਾਂ ਦੀਆਂ ਗੱਲਾਂ ਪੜ੍ਹਾਈਆਂ ਜਾਂਦੀਆਂ ਨੇ ਸਾਨੂੰ ਹੁਣ ਕਿਹੜਾ ਬੰਦਾ ਹੈ ਜਾਂ ਕਿਹੜੀ ਮਾਂ ਹੈ ਆਪਣੀ ਬੱਚੀ ਦਾ ਨਾਮ ਹੀਰ ਰੱਖਣਾ ਚਾਹੇਗੀ ਕੋਈ ਵੀ ਨਹੀਂ ਕੌਣ ਚਾਹੁੰਦਾ ਹੁਣ ਜਿਹੜੇ ਸਮਾਜ ਦੇ ਵਿਗੜੇ ਹੋਏ ਬੱਚੇ ਸਮਾਜ ਦੇ ਕਰੈਕਟਰਲੈਸ ਬੱਚੇ ਉਹ ਸਾਡਾ ਅੱਜ ਏਮ ਬਣ ਗਏ
ਸਾਡੇ ਮਾਰਗਦਰਸ਼ਕ ਬਣ ਗਏ। ਅਸੀਂ ਹੀਰ ਰਾਂਝੇ ਦੀਆਂ ਫਿਲਮਾਂ ਵੇਖਦੇ ਹਾਂ, ਹੀਰ ਰਾਂਝੇ ਦੀਆਂ ਕਹਾਣੀਆਂ ਸੁਣਦੇ ਹਾਂ। ਜੱਟ ਚੜ੍ਹਦੇ ਮਿਰਜੇ ਖਾਨ ਨੂੰ ਗਾਉਂਦੇ, ਬੜੀਆਂ ਬੜੀਆਂ ਹੇਕਾਂ ਲਾਦੇ ਮੇਰੇ ਵੀਰ ਗਾਉਂਦੇ, ਅਸੀਂ ਨੱਚਦੇ ਹਾਂ। ਇਹ ਸਾਡਾ ਕਲਚਰ ਵਿਗਾੜਿਆ ਪਹਿਲਾਂ ਦਾ। ਜਦੋਂ ਕਿਸੇ ਨੂੰ ਮਾਰਨਾ ਹੈ ਤੁਹਾਨੂੰ ਮਾਰਨ ਵਾਸਤੇ, ਤੁਹਾਨੂੰ ਜਾਨੋਂ ਮਾਰਨ ਦੀ ਲੋੜ ਨਹੀਂ। ਤੁਹਾਡੀ ਸੋਚ ਨੂੰ ਮਾਰ ਦੇਵਾਂ, ਤੁਸੀਂ ਜੀਂਦੇ ਤੁਰੇ ਫਿਰੋਗੇ ਲੇਕਿਨ ਡੈਡ ਬੋਡੀਆਂ ਦੇ ਰੂਪ ਦੇ ਵਿੱਚ। ਉਹਨਾਂ ਸਾਡੀ ਸੋਚ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਤੇ ਸੋਚ ਨੂੰ ਖਤਮ ਇੰਨੀ ਬਰੀਕੀ ਨਾਲ ਕਰ ਰਹੇ ਨੇ ਕਿ ਅਸੀਂ ਉਹਨੂੰ ਮਹਿਸੂਸ ਨਹੀਂ ਕੀਤਾ, ਅਸੀਂ ਉਹਨਾਂ ਨੂੰ ਐਕਸੈਪਟ ਕਰ ਲਿਆ, ਕਲਚਰ ਦੇ ਵਿੱਚ ਗੰਦ ਵਾਰ ਦਿੱਤਾ। ਅੱਜ ਸਾਡੇ ਵਿਆਹਾਂ ਦੇ ਵਿੱਚ, ਅੱਜ ਸਾਡੇ ਘਰਾਂ ਦੇ ਵਿੱਚ ਇਹਨਾਂ ਨੂੰ ਮੁਜ਼ਰਾ ਕਹਿੰਦੇ ਨੇ। ਪਾਕਿਸਤਾਨ ਦੇ ਵਿੱਚ ਜਿਹੜੇ ਅਸੀਂ ਕਰਵਾ ਰਹੇ, ਮੁੰਡਾ ਕੁੜੀ ਸਾਈਡ 'ਤੇ ਬੈਠੇ ਨੇ, ਗੁਰੂ ਗ੍ਰੰਥ ਸਾਹਿਬ ਤੋਂ ਆਨੰਦ ਕਾਰਜ ਹੁੰਦੇ ਨੇ, ਕੁੜਮ ਕੜਮਾਈ ਆ ਬਲਰਾਮ ਜੀ, ਆਨੰਦ ਆਨੰਦ ਕਾਰਜ ਦੇ ਚਾਰ ਲਾਵਾਂ ਪੜ੍ਹ ਕੇ, ਲਾਵਾਂ ਦਾ ਪਾਠ ਪੜ੍ਹ ਕੇ ਬੋਲੇ ਸੋਹਣਾਲ ਸਾਸਰੀਆਂ ਕਾਲ ਦੀਆਂ ਜਾਂਦਿਆਂ ਨਾ ਪੈਲਸ ਦੇ ਵਿੱਚ ਨੱਚਣਾ ਸ਼ੁਰੂ ਕਰ ਦਿੰਦੇ ਨੇ। ਉਦੋਂ ਫਿਰ ਸਿਫਾਰਿਸ਼ ਕਰਦੇ ਨੇ ਇਹਦਾ ਗੀਤ ਲਾਈ, ਇਹਦਾ ਗੀਤ ਲਾਈ। ਬਾਬੇ ਨਾਨਕ ਦੀ ਪੋਇਟਰੀ ਸਮਝ ਨਹੀਂ ਆਉਂਦੀ, ਬਾਬੇ ਨਾਨਕ ਦੀ ਪੋਇਟਰੀ ਸੁਣੋ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਲਿਆ ਨਲੋ ਪਵਨ ਚੌਰ ਕਰੇ। ਇਹ ਬਾਬੇ ਦੀ ਪੋਇਟਰੀ ਹੈ, ਜਿਹਦੇ ਗਾੜੀ ਵੱਡਿਆਂ ਵੱਡਿਆਂ ਦੀ ਪੋਇਟਰੀ ਫੇਲ ਪੈ ਜਾਂਦੀ। ਗੁੜ ਕਰ ਗਿਆਨ ਧਿਆਨ ਕਰ ਧਾਵੇ, ਕਰ ਕਰਨੀ ਕਸ ਪਾਈਏ, ਪਾਠੀ ਪਵਨ ਪ੍ਰੇਮ ਕਾ ਪੋਚਾ, ਇਤ ਰਸ ਅਮੋ ਚਵਾਈਏ। ਸ਼ਰਾਬ ਪੀਣੀ ਹੈ ਨਾ, ਬਾਬਾ ਸ਼ਰਾਬ ਕੱਢਣੀ ਵੀ ਦੱਸ ਗਿਆ। ਉਹ ਕਹਿੰਦਾ ਗੁੜ ਕਰ ਗਿਆਨ ਧਿਆਨ ਕਰ ਧਾਵੇ, ਕਰ ਕਰਨੀ ਕਸ ਪਾਈਏ, ਪਵਨ ਪ੍ਰੇਮ ਕਾ ਪੋਚਾ, ਇਤ ਰਸ ਅਮੋ ਚਵਾਈਏ। ਇਹ ਆ ਸ਼ਰਾਬ ਦੀ ਅਸੈਸਰੀ, ਜਿਹੜੇ ਭੱਠੀਆਂ ਲਾਉਂਦੇ ਨੇ ਉਹਨਾਂ ਨੂੰ ਪਤਾ ਹੋਏਗਾ। ਬਾਬਾ ਸ਼ਰਾਬ ਕੱਢਣੀ ਵੀ ਦੱਸ ਗਿਆ। ਬਾਬੇ ਨੇ ਦੱਸਿਆ ਵੀ ਦੀਵੇ ਜਿਹੜੇ ਨੇ, ਗਗਨ ਮੈਂ ਥਾਲ ਰਵ ਚੰਦ ਦੀਪਕ, ਤੁਸੀਂ ਦੀਵਿਆਂ ਨਾਲ ਆਰਤੀ ਕਰਦੇ ਫਿਰਦੇ ਜੇ, ਉਹ ਵੱਡੇ ਦੀਵੇ ਲਾਓ ਦੇ, ਆਰਤੀ ਤਾਂ ਹੋ ਰਹੀ ਹੈ ਉਹਦੀ, ਉਸ ਆਰਤੀ 'ਚ ਸ਼ਾਮਲ ਹੋ ਜਾਓ। ਆਰਤੀ ਹਮੇਸ਼ਾ ਹੋ ਰਹੀ ਹੈ। ਮੇਰੇ ਵੀਰ ਨੇ ਸਪੈਸ਼ਲ ਥੱਲਿਓ ਇੱਕ ਗੱਲ ਕਹੀ, ਭਾਈ ਸਾਹਿਬ ਦੀਵਾਲੀ ਬਾਰੇ ਵੀ ਦੱਸ ਦਿਓ। ਮੈਂ ਕਿਹਾ ਨਾ ਗਿਆ, ਚਲੋ ਛੱਡੋ ਪਰੇ, ਕਹਿੰਦੇ ਨੇ ਥੋੜ੍ਹਾ ਜਿਹਾ ਦੱਸ ਦਿਓ ਦੀਵਾਲੀ ਦਾ ਕੀ ਇਤਿਹਾਸ ਹੈ ਮਾੜਾ ਜਿਹਾ, ਕਿਉਂਕਿ ਨਾਲ ਆਪਣੇ ਜੀਵਨ ਨੂੰ ਰਿਲੇਟ ਕਰੀਏ। ਅੱਜ ਅਸੀਂ ਕਿੱਥੇ ਖੜੇ ਹਾਂ, ਸ਼ਹੀਦ ਜਿਹੜੇ ਨੇ ਉਹਨਾਂ ਦੀਆਂ ਸ਼ਹੀਦੀਆਂ ਦੀ ਅਸੀਂ ਗੱਲ ਕਰ ਰਹੇ ਹਾਂ, ਕੀ ਅੱਜ ਦੇ ਦਿਨ ਵਾਸਤੇ? ਆਓ ਸੁਣੋ, ਲੰਗਰ ਛਕੋ, ਜਾਓ ਘਰਾਂ ਨੂੰ, ਨਹੀਂ, ਇਹਨਾਂ ਦਾ ਜੀਵਨ ਸਾਡੇ ਜੀਵਨ 'ਚ ਝਲਕਣਾ ਚਾਹੀਦਾ ਹੈ, ਆਪਣੇ ਆਪ ਨਾਲ ਰਿਲੇਟ ਕਰੀਏ ਇਸ ਨੂੰ। ਦੀਵਾਲੀ ਕੀ? ਇਹ ਬ੍ਰਾਹਮਣ ਦੀ ਸੋਚ ਦੇ ਵਿੱਚੋਂ, ਪਿੱਪਰ ਦੀ ਸੋਚ ਦੇ ਵਿੱਚੋਂ ਵੱਖ ਵੱਖ ਤਿਉਹਾਰ ਪੈਦਾ ਕੀਤੇ ਸਨ, ਵੱਖ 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 ਵਰਨਾ ਵਾਸਤੇ। ਜਿੱਦਾਂ ਹੋਲੀ ਸਿੜੀ ਜਿਹੜੀ ਸੀ ਉਹ ਸ਼ੂਦਰਾਂ ਨੂੰ, ਕਿ ਖੇਡੀ ਜਾਓ ਤਗੜੇ ਹੋ ਕੇ, ਘੱਟੇ ਮਿੱਟੀ ਦੇ ਵਿੱਚ ਤੁਹਾਡਾ ਕੰਮ ਹੈ, ਅਤੇ ਤੁਹਾਨੂੰ ਆਪਣਾ ਅਹਿਸਾਸ ਰੱਖੋ ਕਿ ਤੁਸੀਂ ਘੱਟੇ 'ਚ ਰਹਿਣਾ, ਹਮੇਸ਼ਾ ਮਿੱਟੀ 'ਚ ਰਹਿਣਾ। ਫਿਰ ਵੇਖਿਆ ਵੀ ਇਹ ਦੀਵਾਲੀ ਸਿੱਖ ਜਿਹੜੇ ਇਹਨਾਂ 'ਚ ਵਾੜੀ ਕਿੱਦਾਂ ਜਾਵੇ, ਆਪਾਂ ਪੂਰਾ ਨਾ ਜਾਈਏ ਛੋਟ ਦੇ ਲਈ। ਉਹਨਾਂ ਵੇਖਿਆ ਵੀ ਇਹਨਾਂ ਦੇ ਨਾਲ ਬੰਦੀ ਛੋੜ ਕਰ ਦਿਓ, ਅਤੇ ਗੁਰੂ ਪਾਤਸ਼ਾਹ ਜੀ ਨੇ ਇਹ ਗਵਾਲੀਅਰ ਦੇ ਕਿਲੇ ਦੇ ਵਿੱਚ 52 ਰਾਜੇ ਰਿਹਾ ਕਰਾਏ ਸਨ, ਅਤੇ ਬੰਦੀ ਛੋੜ ਜੋੜ ਦਿਓ, ਆਪਣੇ ਆਪ ਹੀ ਸਿੱਖ ਬਣਾਉਣ। ਲਓ ਜੀ ਅਸੀਂ ਬੰਦੀ ਛੋੜ ਦੇ ਹੇਠ ਖਾਣ ਨੂੰ ਸਾਡਾ ਰਸਗੁੱਲੇ, ਗੁਲਾਬ ਜਾਮੁਨ, ਚਮਚਮ, ਜਲੇਬੀਆਂ ਜੀ ਕਰਦਾ ਹੈਗਾ, ਅਤੇ ਅਸੀਂ ਚਲੋ ਜੀ ਸਾਡੀ ਵੀ ਦੀਵਾਲੀ ਜੀ, ਦੀਵੇ ਬਾਲੋ ਜੀ, ਵੱਡੇ ਦੀਵੇ ਬਾਲੋ ਵੱਡੇ, ਉਸ ਦੀਵੇ ਦੇ ਵਿੱਚ ਦੀਵੇ 'ਚ ਮਰਜ ਹੋ ਜਾਓ। ਦੀਵਾ ਮੇਰਾ ਇੱਕ ਨਾਮ ਦੁੱਖ ਵਿੱਚ ਪਾਇਆ, ਤੇਲਨ ਚਾਨਣ ਸੁਖਿਆ, ਚੁੱਕਾ ਜਮਸਿਓ ਮੇਲ ਲੋਕਾ, ਮੱਤ ਕੋ ਫੱਕੜ ਪਾਏ, ਮਖੌਲ ਨਾ ਕਰੀ ਭਾਈ, ਲੱਖ ਮੜੀਆਂ ਕਰੇ ਇਕੱਠੇ ਇੱਕ ਰੱਦੀ ਨਾ ਪਾਏ। ਅਸੀਂ ਵਾਰਾਂ ਗਲਤ ਪੜ੍ਹ ਕੇ ਅਸਲ ਭਾਵ ਤੋਂ ਦੂਰ ਹੋ ਕੇ ਲਾ ਦਿੱਤੀ, ਅੱਗੇ ਵਧੀਏ। ਅਸੀਂ ਕਿੱਥੇ ਖੜੇ ਹਾਂ? ਸਾਡੀ ਵਿਚਾਰਧਾਰਾ ਨੂੰ ਨਿਗਲਣ ਦੀ ਕੋਸ਼ਿਸ਼ ਕੀਤੀ ਗਈ। ਭਾਈ ਸਾਹਿਬ ਜੀ ਕਹਿੰਦੇ ਨੇ ਤੁਸੀਂ ਸਾਡਾ ਕਲਚਰ ਖਰਾਬ ਕਰ ਦਿੱਤਾ। ਪੜ੍ਹਾਈ ਦੀ ਗੱਲ, ਸਾਡੀ ਪੜ੍ਹਾਈ ਦੇ ਵਿੱਚ ਕਿੱਦਾਂ ਦੀਆਂ ਚੀਜ਼ਾਂ ਪੜ੍ਹਾਈਆਂ ਜਾ ਰਹੀਆਂ ਨੇ ਅੱਜ, ਚੀਜ਼ਾਂ ਝੂਠ, ਬੱਚਿਆਂ ਨੂੰ ਕਹਿੰਦੇ ਨੇ ਚੀਜ਼ਾਂ ਝੂਠ, ਆਉਂਦੇ ਨਾ ਪਾਂਧੇ ਨੂੰ, ਪਾਂਧੇ ਕੋ ਪੜ੍ਹ ਨਹੀਂ ਪਾਇਆ, ਪਾਂਧੇ ਨੂੰ ਆਪ ਪੜ੍ਹਾਇਆ। ਗੁਰੂ ਨਾਨਕ ਪਾਤਸ਼ਾਹ ਬਾਰੇ ਆਪ ਹੀ ਆਮ ਹੀ ਆਪਾਂ ਕਹਾਵਤ ਬੋਲਦੇ ਜੀ, ਪਾਂਧੇ ਨੂੰ ਪੜ੍ਹਾ ਦਿੱਤਾ ਜੀ ਸਾਡੇ ਬਾਬੇ ਨੇ, ਕਿੱਦਾਂ ਪੜ੍ਹਾਇਆ ਉਹ, ਪਿੱਛੇ ਕਿਹੜੀ ਗੱਲ ਕੀਤੀ ਹੋਈ ਜਿਹੜਾ ਪਾਂਧੇ ਨੂੰ ਪੜ੍ਹਾ ਦਿੱਤਾ? ਪਾਂਧਾ ਕਹਿੰਦਾ ਸੀ ਚੀਜ਼ਾਂ ਝੂਠ, ਬਾਬਾ ਦਾ ਛੱਡ ਇਹਨੂੰ ਸੱਚੇ ਸੱਚ ਦੀ ਗੱਲ ਕਰ, ਝੂਠ ਦੀ ਗੱਲ ਹੀ ਨਾ ਕਰ, ਗੱਲ ਹੀ ਸੱਚ ਦੀ ਕਰ। ਵੀ ਜਿਸ ਪੜ੍ਹਾਈ ਦੇ ਨਾਲ ਸਾਡੀ ਮਾਨਸਿਕਤਾ ਤਿਆਰ ਹੋਣੀ ਹੈ, ਸਾਡੀ ਸੋਚ ਤਿਆਰ ਹੋਣੀ ਹੈ, ਉਹ ਪੜ੍ਹਾਈ ਸਾਨੂੰ ਪੜ੍ਹਾਈ ਜਾਵੇ। ਲੇਕਿਨ ਜਿੱਥੇ ਹੁਣ ਮਿਰਜ਼ਾ ਸਾਹਿਬਾ ਪੜ੍ਹਾਇਆ ਜਾ ਰਿਹਾ ਹੈ, ਅਤੇ ਜੇ ਸਾਡੀ ਕੋਈ ਬੱਚੀ ਕਾਕੀ ਨਿਕਲਦੀਆਂ ਨੇ, ਸਾਡੀਆਂ ਸਾਡੇ ਪੰਜਾਬ ਦਾ ਬਣ ਚੁੱਕਾ ਹੈ, ਤਾਂ ਫਿਰ ਅਸੀਂ ਦੋਸ਼ ਕਿਉਂ ਦਿੰਦੇ? ਕਿਉਂਕਿ ਅਸੀਂ ਮਿਰਜ਼ਾ ਸਾਹਿਬਾ ਪੜ੍ਹਨ ਦੀ ਉਹਨਾਂ ਨੂੰ ਅਲਾਓ ਕੀਤਾ ਹੈ। ਆਵਾਜ਼ ਬਣਾਓ, ਲੋਕ ਆਵਾਜ਼ ਪੈਦਾ ਕਰ ਦਿਓ, ਇਹ ਸਾਡਾ ਕਲਚਰ ਨਹੀਂ, ਇਹਨੂੰ ਬੰਦ ਕੀਤਾ ਜਾਵੇ।
साड़ी पढ़ाई नू खत्म किया ताकि इन्हां लोगों की बुद्धि विकास ना कर सके। ये मनोरिटी नू किदां काबू च रखना है, एक ब्राह्मण की बड़ी पुरानी चाल है। ब्राह्मण कुल का नाम नहीं, शैतान बिरती का नाम है। हकां की गल करिए, बाबा जरनैल सिंह ने यह नहीं किया कि मैं खालिस्तान दे दिओ, हालांकि चाहिए है, मैं अपने लोगों में भी चाहिए जरूर है, पर बाबे ने नहीं कहा मैं खालिस्तान दे दो। कहिंदा जे तुसीं खालिस्तान का रौला पाउंदे जिहड़ा मुद्दा बनाया है, भी खालिस्तान मंगदा देना दे दो, मैं मंगिया नहीं, देना दे दो मंगिया नहीं, क्योंकि 98% शहीदियां दित्तियां ने उहनूं। कई वीर कांग्रेस का जंट कही जांदे ने, जी कांग्रेस का जंट सी, माफ करना। मैं बेशक जिहड़ी संस्था दे विच बाबा जी पढ़ते रहे ने उन्हां संस्था दे वीरां दे नाल मेरियां काफ़ी जणां मतभेद ने, लेकिन जिथों तक बाबे की गल है ना, जथेदार जरनैल सिंह की, बाबा जरनैल सिंह की गल है, एक सच्चा तो सुचा शहीद से जिन्हें सुती कौम जगाई उस टाइम। उन्होंने मीडिया ने प्रचारिया भी कांग्रेस का एजेंट है, क्योंकि जिहड़ा मीडिया जिहो जिहा एनवायरमेंट पैदा कर दिता जाएगा उहो जिहा ही साडे मन के उत्ते प्रभाव, साडा मन प्रभाव कबूल करना शुरू कर जाएगा। मीडिया ने प्रचार इन्हां दे दिता कि साडे जिन्हें अनपढ़े लोग सन, जिन्हें कभी पढ़न का यतन नहीं किया, जिन्हें ने कभी इतिहास वाचन का यतन नहीं किया, उन्होंने मान लिया तो प्रचार करना शुरू करता। सानू आदत बड़ी है बिना पढ़े प्रचार करना शुरू कर दें, प्रचार करना शुरू कर दिता, उस योधे की कुरबानी को डोलना शुरू कर दिता। साडे वास्ते जो उन्हें कहा ना झूठ नहीं बोलिया, आंदा दरबार साहब के कोई वढ़ूगा तो ढेरियां ला दू, लाइया ने झूठ नहीं बोलिया। अगे वधीए, तुसीं साडे धार्मिक लिटरेचर नूं खत्म करन दी कोशिश की, साडा धार्मिक लिटरेचर वेखो, साडा वेखो, साडे कोल अथेंटिक अज गुरु ग्रंथ साहिब दी बाणी है। गुरु ग्रंथ साहिब दी बाणी तों बाद जो भी चीज़ असीं पढ़ रहे हाँ लिख रहे हाँ, जे इस कसवटे ते पूरी उतरदी है, जे इस विचारधारा मुताबक ठीक है नहीं तो नहीं। भावें वह साडा किसी ने भावें इतिहास लिखा हो, असी जन्म साखियां भाले वाली साखी पढ़ते हैं, मेहरवान वाली साखी है, विलायत वाली साखी है, सूरज प्रकाश है, ज्ञानी ज्ञान सिंह का पंथ प्रकाश है, ये जिन्हें इतिहासकार ने इतिहास लिखने की कोशिश की है वो संकेत ले जा सकते हैं जेडे इस कसवटी के पूरे उतरते हैं। लेकिन जे सानू दबाया जाए भी पूरा इतिहास है, नहीं असी आजाद सोच वाले, असं इस पैमाना बना के चल रहे, साढ़े को एको एक अथेंटिक चीज़ गुरु ग्रंथ साहिब की बाणी है। तो भाई गुरदास दारा लै लो, रहत मर्यादा अनुसार जो भी भाई नंद लाल गोया जी जो भी रहत मर्यादा अनुसार पंथ ने एक फैसला करके सू मर्यादा दी। हूँ धार्मिक लिटरेचर उन्होंने इदा मान दिता भी बाबा बंदा सिंह बहादुर हिंदू दर्शाया गया, गुरु गोबिंद सिंह जी ने हिंदू दर्शाया गया, कहते हैं जी गुरु गोबिंद सिंह तो हिंदुओं की प्रोटेक्शन करने के लिए आए थे। गुरु तेग बहादुर कौन ने, उन्होंने तो हिंदुओं के लिए अपना शीश दे दिया, देखो हमारे जो जनेऊ की रक्षा के लिए गुरु तेग बहादुर जी साढ़े प्रचारक भी नारे लाते हैं स्टेजा के उत्ते, वेखो जी जिहड़ा जनेऊ बाबे नानक ने नहीं पाया उस जनेऊ की रक्षा मेरा गुरु तेग बहादुर कर रहे हो, नहीं जिहड़ा जनेऊ बाबे नानक ने ना पाया इहदा मतलब वह सिद्धांत बन गया, उस सिद्धांत का खंडन गुरु तेग बहादुर नहीं कर सकते, उत्थे मनुखता की राखी की गल है। जे ये जुल्म मुसलमाना ते हो रहा होंदा, जे ये जुल्म मुसलमाना ते हो रहा होंदा ते हिंदू कर रहे होंदे, गुरु तेग बहादुर जी ने फिर भी यह आवाज उठानी सी। ह्यूमन राइट की गल गुरु तेग बहादुर जी ने की, उत्थे जनेऊ की गल नहीं है, यह तो जोड़िया जांदियां ने चीज़ां सानू वीकन करन वास्ते। जे गुरु ने कह दिता दया कपा संतोख सूत जत गंडी सत वट, एह जनेऊ जी का हई ता पांडे कत, पिया जनेऊ जी का जिदे विच दया चल, खंडन नाल मंडन अज साडे स्टेजां ते की हो रहा, खंडन ते खंडन करी जाने, काले कपड़े ला दिओ जी इहदे च हीट अबजॉर्ब हुंदी है ला दिंदे, काली पेंट ला दिओ हीट अबजॉर्ब हुंदी ला दिंदे, टाई भी ला दें, शर्ट भी ला दें, तो पाउणा हते की दे रहे जे, कपड़े लवाओ लेकिन पाउणा हते नाल दो। गुरु नानक पातशाह जी ने जिहड़े कर्मकांडी कपड़े लवाए ने नाले पाउण वास्ते दिते ने, बड़े बड़े इत्थे फिलोसफर रजनीश वर्गे भी होए ने जिन्हां ने खंडन किया, बड़े बड़े पखंड का खंडन किया, लेकिन मंडन मेरा बाबा दे रहा जे कल्ला ही, अज गल खंडन की नहीं है।
एक पर्दा तो बनिया रहती है जो खंडन कर दें साढ़े को इन रिटर्न के साढ़े को मंडन की है वह साढ़े धार्मिक लिटरेचर इन्ना स्पॉयल कर दिता गया असी वीक होंगे गए साड़ी मानसिकता वीक होंगी गई दिन ब दिन असी टैंती कला वाले जाने शुरू कर दिता लेकिन अं जकारे मारते हैं राज करेगा खालसा राज करेगा खालसा आ की रहे ना कोई एक उस तोते की तरह है जिसे पिंजरे के सिखाया गया सी मैनू आजादी पसंद है मैं आजाद आना हाँ मैनू आजादी पसंद है मैनू आजादी पसंद है एक लाखों की नंगा तरस आ गया लंघ दिन तरस आ गया भी आजादी पसंद है पिंजरे च बंद कर दिता जे उन्हें पिंजरा खोलिया उड़ गया तोता अगले दिन आता है तोता फिर पिंजरे च मैनू आजादी पसंद है मैं आजादी चाहना हाँ मैनू आजादी दे दो उन्हें देखा भी लगता है मालिक ने इन फिर फड़ लिया उन्हें दोबारा पिंजरे च बंद कर दिता तीसरे दिन आता है फिर लंघता है फिर तोता अंदर ही आजादी पसंद है वह ऐरकी खोल दिता है ना वेदा खोल के लुक जाता है ना मैं वेखा सही बनता की है वह लुक जाता है तोते खोल दिता तोता उड अड के फिर उत्थे अंदर फिर आ गया आजादी पसंद है आजादी चाहिए यह साढ़े नारे ने राज करेगा खालसा राज करेगा खालसा जब तक खालसा रहे न्यारा तब तक तेज दियो मैं सारा जब दे गयो पिपरण की रीत मैं ना करूं इनकी प्रतीत तो साढ़े जेडे त्यौहार ने साढ़े जेडे काम ने उहदे पेपर वाले यह आजादी है खालिस्तान खालसे का कंसर्ट गया किधर आजादी बोलिया आजादी नहीं आनी आजादी ने पाबंद होना पैना है आजादी धारण करना पैना है आजादी धारण करना पैना है असी आजादी धारण नहीं किया सिर्फ आजादी के नारे ने साढ़े को राज करेगा खालसा के नारे ने नारे लाई जाने जिन्ना चिर इस नारियां असं अपने जीवन का आधार नहीं बना लेंगे उन चिर राज नहीं खालसा करेगा करेगा जरूर लेकिन उन्ना चिर नहीं गुरु ने कहा है रहतनामे दस दिन जब ये गए विपरन की रीत मैं ना करूं भी जो विपर रीति चल गया फिर मेरी कोई प्रतीति नहीं असी अपने आप को कंपैरिजन करिए साढ़े शहीद ने चिट्ठिया के अगवाई दे रहे हैं भी असी इस चीज़ को नहीं जो मानते तुम अकाल तख्त को एक पूजा का स्थान अं नहीं मानते असी तो अकाल तख्त को एक वह स्थान मानते जितों विचर के असी दुनिया के पूजा करनी सी राती रुती थिती वार पवन पानी अग्नि पताल जिस विच धरती थाप रखी धर्मशाल वह साड़ी वह धर्मशाल है जिदे विचों असी संकेत लैके जिस विचों असी सिक्ख्या लैके इस धरती धर्मशाल आ गुरुद्वारा असल गुरुद्वारा नहीं असल गुरुद्वारा बहर है यह तो सिर्फ एक थ्योरी का घर है जिसे तुम आके सीखते जे स्कूल है थ्योरी जाते सीखते जे बाहर जाके पता लगना भी अंदर की सीख्या है बाहर गुरुद्वारा है भावें तुम जर्मन बैठे हो भावें तुम हॉलैंड बैठे हो सारी दुनिया ही गुरुद्वारा है पंजाब नहीं उन्हें सुल्तानपुर नहीं गया बाबे नानक ने धर्मशाल इतों सीख के गई इन्हों पूजा के साधन बना लिए गुरुद्वार गुरुद्वारे साढ़े वो स्कूल ने साढ़े वो सिक्ख्या के स्थान ने जिन्होंने धर्मशाला कहते सन गुरु अर्जन पातशाह गुरु हरगोबिंद पातशाह के कंसैप्ट गुरुद्वारा बन गया जो गुरुद्वार के संधि निषेध या यदि फिलोसफी के जाते जे उ पता लगता भी गुर द्वारा द्वार हों बू अज तुम दरवाजा कह दें मैं तेरे द्वारे से आया बूह खड़काया तू मैं मिले नहीं उदाहरण दिता उत्ते यह दरबारा है यह सिर्फ वह दरवाजा है जिसे असं विचकार खड़े हैं इस दरवाजे के विचों निकल के असं अगे जाना सी लेकिन असं दरवाजे से खड़ गए मैं अगे गल कर रहा वीरां दे नाल मत्था टेकते हैं तो मत्था जो टेकी दे जो किसी कह जा पाओ मत्था टेकिया मैं तंग करी जाना कड़ी पिछवा जाना मत्था कि टेकी दे जिन्हों आप सैड से करना गलों लाना आए तू घड़ी पिछले मैं तंग करना शुरू कर दिता है आम ही साढ़े घर दल आम ही सुनता है बीबिया ज्यादा ज्यादा कोई बीबी आन के तंग करे ये तो बहुत ही सिर खाँगी मत्था टेको उन्होंने सैड से करो यो काम अं कर रहे मत्था टेकिया गुरु जी तुम उच्चे थान ही एक बैठे हैं बस जदों किसी की विचारधारा को खत्म करना उन्होंने मत्था टेक दो हाँ मत्था तो टेकना चाहिए है जोड़ा मत्था है टेकना भी चाहिए है मत्था टेकना फर्क है दोनों के इन्ना विचारधारा तो प्रभावित हो जाइए भी मेरा
ਨਾਲ ਮੱਥਾ ਟਿਕ ਜਾਵੇ। ਇਹ ਵਿਚਾਰਧਾਰਾ ਸਾਡੇ ਜੀਵਨ ਚ ਇੰਨੀ ਲਾਗੂ ਹੋ ਜਾਵੇ ਕਿ ਮੇਰਾ ਇੱਕਰਾ ਮੱਥਾ ਟਿਕ ਜਾ ਜਿਹੜਾ ਕਿ ਸੁੱਖੇ ਤੇ ਝੰਡੇ ਦਾ, ਜਿਹੜਾ ਸਤਵੰਤ ਸਿੰਘ ਤੇ ਬੇਅੰਤ ਸਿੰਘ ਦਾ ਟਿਕਿਆ ਸੀ, ਇੱਕੇਰਾ ਹੀ ਮੱਥਾ ਟਿਕਿਆ ਸੀ। ਅੱਜ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ, ਲੇਕਿਨ ਸਾਡਾ ਰੋਜ਼ ਮੱਥਾ ਟਿਕਦਾ, ਮੱਥੇ ਘਸ ਚੱਲੇ, ਲੀਕਾਂ ਖਤਮ ਹੋ ਚੱਲੀਆਂ। ਸਾਡਾ ਜੀਵਨ ਕਿਉਂ ਨਹੀਂ ਬਦਲਿਆ? ਸਾਡੇ ਘਰਾਂ 'ਚ ਲੜਾਈਆਂ, ਸਾਡਾ ਉਹੀ ਕੰਮ ਰਹਿ ਰਿਹਾ ਇੱਥੇ, ਕਿਉਂਕਿ ਅਸੀਂ ਇੱਕ ਪਰੰਪਰਾ, ਇੱਕ ਕਰਮਕਾਂਡ, ਨੈਗੇਟਿਵ ਕਰਮਕਾਂਡ ਦਾ ਇਹਨੂੰ ਸਾਧਨ ਬਣਾ ਲਿਆ। ਇਹ ਪਰੰਪਰਾ ਨਹੀਂ ਹੈ, ਇਹਦੇ ਪਿੱਛੇ, ਇਸ ਐਕਸ਼ਨ ਦੇ ਪਿੱਛੇ ਭਾਵਨਾ ਕੀ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਹੁਣ ਭਾਈ ਸਾਹਿਬ ਦੀ 5 ਪੁਆਇੰਟ ਟੋਟਲ ਲਏ ਸੀ ਮੈਂ ਚਿੱਠੀ ਦੇ ਵਿੱਚੋਂ, ਇਸ਼ਾਰਾ ਕਰ ਦਿਓ, ਸਮਾਂ ਹੋ ਗਿਆ ਜਦੋਂ ਮੈਂ ਵੇਖਿਆ ਨਹੀਂ। 5 ਪੁਆਇੰਟ ਉਹਨਾਂ ਦੀ ਚਿੱਠੀ ਜੋ ਲਾਇਆ ਸੀ, 5ਵਾਂ ਪੁਆਇੰਟ ਮੈਂ ਸਾਂਝਾ ਕਰੂੰਗਾ, ਪੁਆਇੰਟ ਕਾਫੀ ਨੇ, ਮੇਰਾ ਜੀ ਕਰਦਾ ਮੈਂ ਸਾਰੇ ਸਾਂਝੇ ਕਰਾਂ, ਲੇਕਿਨ ਸਮਾਂ ਬੜਾ ਆਪਣੇ ਕੋਲ ਸੀਮਤ ਹੈ, ਲੰਗਰ ਵੀ ਛਕਣਾ ਹੈ, ਬੜਾ ਜ਼ਰੂਰੀ। 5ਵਾਂ ਪੁਆਇੰਟ ਹੈ, ਕਹਿੰਦੇ ਜੀ ਕੁਝ ਖਾਸ ਗੱਲਾਂ ਖਾਲਸਾ ਪੰਥ ਨਾਲ, ਉਹਨਾਂ ਦੀ ਆਪਣੀ ਬੋਲੀ। ਖਾਲਸਾ ਪੰਥ ਜੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸਨਮੁਖ ਹੋ ਕੇ ਰਹਿਣਾ, ਆਪਣੇ ਜ਼ਮੀਰ ਉੱਤੇ ਦਾਗ ਨਹੀਂ ਆਉਂਦੇ। ਰਾਸ਼ਟਰਪਤੀ ਨੇ ਚਿੱਠੀ ਲੈ ਲਿਆ ਜਿੱਦਾਂ ਤੁਸੀਂ, ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਕੇ ਰਹਿਣਾ, ਅੱਜ ਸਮਰਪਿਤ ਹੈ ਸਾਹਿਬ ਗੁਰੂ ਗ੍ਰੰਥ ਪੰਥ ਦੀ, ਇੱਕ ਗ੍ਰੰਥ ਪੰਥ ਦੀ। ਮੈਂ ਭਾਈ ਸਾਹਿਬ, ਭਾਈ ਸਾਹਿਬ ਬੋਲ ਕੇ ਗਏ ਨੇ ਪਹਿਲਾਂ ਸਟੇਜ ਦੇ ਉੱਤੇ, ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਹੜਾ ਇਹਨਾਂ ਨੇ ਜ਼ਿਕਰ ਕੀਤਾ ਪ੍ਰੋਫੈਸਰ ਦਰਸ਼ਨ ਸਿੰਘ ਜੀ ਦਾ। ਇਹਦਾ ਮਤਲਬ ਇਹ ਨਹੀਂ ਪ੍ਰੋਫੈਸਰ ਦਰਸ਼ਨ ਸਿੰਘ ਦੇ ਚੇਲੇ ਹਾਂ ਜਾਂ ਅਸੀਂ ਪ੍ਰੋਫੈਸਰ ਦਰਸ਼ਨ ਸਿੱਖ ਹਾਂ, ਅਸੀਂ ਗੁਰੂ ਦੇ ਸਿੱਖ, ਲੇਕਿਨ ਧੰਨਵਾਦ ਇਹਨਾਂ ਦਾ ਇਸ ਕਰਕੇ ਵੀ ਜਿਹੜਾ ਸੱਚ ਦੀ ਗੱਲ ਅੱਜ ਕਰ ਰਿਹਾ ਹੈ ਉਹਦੀ ਇਹ ਗੱਲ ਕਰ ਰਹੇ ਨੇ ਵੀ ਉਹ ਬੰਦਾ ਸਹੀ ਬੋਲ ਰਿਹਾ ਹੈ। ਅੱਜ ਬੇਸ਼ੱਕ ਸਾਡੇ ਨਕਲੀ ਲੀਡਰ ਜਿਹਨੂੰ ਅਸੀਂ ਅਕਾਲੀ ਕਹਿ ਦਿੱਤਾ, ਇੱਕ ਛੋਟਾ ਜਿਹਾ ਮੈਂ ਤੁਹਾਡੇ ਨਾਲ ਸ਼ੇਅਰ ਸਾਂਝਾ ਕਰਾਂ, ਭਾਈ ਕਾਨ ਸਿੰਘ ਨਾਲ ਤਾਂ ਕੀ ਕਹਿੰਦੇ ਨੇ, ਉਹ ਕਹਿੰਦੇ ਨੇ ਕਮਲ ਜੇ ਉਹ ਮਾਇਆ ਜਲ ਵਿੱਚ ਹੈ ਅਲੇਪ ਸਦਾ, ਸਭ ਦਾ ਸੁਨੇਹੀ ਚਾਲ ਸਭ ਤੋਂ ਨਿਰਾਲੀ ਹੈ। ਕਮਲ ਜੇ ਉਹ ਮਾਇਆ ਜਲ ਵਿੱਚ ਹੈ ਅਲੇਪ ਸਦਾ, ਸਭ ਦਾ ਸੁਨੇਹੀ ਚਾਲ ਸਭ ਤੋਂ ਨਿਰਾਲੀ ਹੈ। ਕਰਕੇ ਕਮਾਈ ਖਾਵੇ ਮੰਗਣਾ ਹਰਾਮ ਜਾਣੇ, ਭਾਣੇ ਵਿੱਚ ਵਿਪਦਾ ਨੂੰ ਮੰਨੇ ਖੁਸ਼ਹਾਲੀ ਹੈ। ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਧਰਮ ਦੇ ਜੰਗ ਲਈ ਚੜੇ ਮੁੱਖ ਲਾਲੀ ਹੈ। ਪੂਜੇ ਨਾ ਅਕਾਲ ਬਿਨਾਂ ਹੋਰ ਕੋਈ ਦੇਵੀ ਦੇਵ, ਸਿੱਖ ਦਸ਼ਮੇਸ਼ ਦਾ ਸੋ ਕਹੀਏ ਅਕਾਲੀ ਹੈ। ਫਿਰ ਸੁਣ ਲਿਆ ਤੁਸੀਂ, ਇਹਨੂੰ ਕੰਪੇਅਰ ਕਰੋ ਉਹਨਾਂ ਦੀ ਜ਼ਿੰਦਗੀ ਤੇ। ਬਾਦਲ ਆ ਜੀ, ਜ਼ਕਰੀਆ ਖਾਨ ਹੈ ਦੂਜਾ। ਬਾਦਲ ਜਿਹੜਾ ਹੈ ਨਾ, ਜਿੰਨਾ ਚਿਰ ਬਾਦਲ ਦੀ ਬੱਦਲਬਾਜੀ ਪੰਜਾਬ 'ਚੋਂ ਖਤਮ ਨਹੀਂ ਹੁੰਦੀ ਨਾ, ਉਹਨਾਂ ਚਿਰ ਇਹੋ ਹੀ ਕੰਮ ਰਹਿਣਾ ਹੈ। ਲੇਕਿਨ ਅਸੀਂ ਦੋਸ਼ ਦੇਈ ਜਾਂਦੇ ਹਾਂ ਸਾਡਾ ਯੋਗਦਾਨ ਕੀ ਹੈ, ਵੇਖਦੀ ਹੈ ਨਾਲ ਨਾ, ਅਸੀਂ ਕੀ ਯੋਗਦਾਨ ਪਾ ਰਹੇ ਹਾਂ ਜੀ ਬੱਦਲਬਾਜੀ ਨੂੰ ਖਤਮ ਕਰਨ ਵਾਸਤੇ। ਉਹ ਕਹਿੰਦੇ ਨੇ ਕਰਕੇ ਕਮਾਈ ਖਾਵੇ ਮੰਗਣਾ ਹਰਾਮ ਜਾਣੇ, ਉਹ ਕਿੰਨੀ ਕੁ ਕਮਾਈ ਕਰਕੇ ਖਾ ਲੈਣ, ਲੋਕਾਂ ਨੂੰ ਲੁੱਟ ਕੇ ਖਾ ਜਾਣ, ਜੌਬਾਂ ਆਉਂਦੀਆਂ ਨੇ ਜੀ, ETT ਦੇ ਟੀਚੇ ਛਿੱਤਰ ਪੈਂਦੇ ਨੇ ਵਿਚਾਰਿਆਂ ਦੇ। ਮੇਰੀਆਂ ਭੈਣਾਂ ਜਿਹਨਾਂ ਨੂੰ ਪੜ੍ਹ ਪੜ੍ਹ ਕੇ ਵਿਚਾਰੀਆਂ ਨੇ ਆਪਣੀਆਂ ਅੱਖਾਂ 'ਤੇ ਐਨਕਾਂ ਲੱਗ ਗਈਆਂ, ਘੁੱਟ ਖਾ ਕੇ ਆਉਂਦੀਆਂ ਨੇ, ਵੀਰ ਡਾਂਗਾ ਖਾ ਕੇ ਆਉਂਦੇ ਨੇ, ਪੱਗਾਂ ਲੈਂਦੀਆਂ ਨੇ ਚੰਡੀਗੜ੍ਹ 'ਚ ਵੇਖਿਆ ਪਿੱਛੇ ਜੇ ਤੁਸੀਂ। ਮੰਗਣਾ ਹਰਾਮ ਜਾਣੇ, ਭਾਣੇ ਵਿੱਚ ਵਿਪਦਾ ਨੂੰ ਮੰਨੇ ਖੁਸ਼ਹਾਲੀ ਹੈ। ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਧਰਮ ਦੇ ਜੰਗ ਲਈ ਚੜੇ ਮੁੱਖ ਲਾਲੀ। ਅਤੇ ਬਿਨਾਂ ਸਵਾਰਥ ਤੋਂ ਗੁਰਦੁਆਰਿਆਂ ਦਾ ਚੌਂਕੀਦਾਰ ਜੀ ਬਾਦਲ, ਇਹ ਅਕਾਲੀਆਂ ਦੀ ਡੈਫੀਨੇਸ਼ਨ ਹੈ, ਮੈਂ ਕੋਈ ਆਪਣੀ ਨਹੀਂ ਬਣਾਈ। ਇਹ ਉਹਨਾਂ ਦੇ ਚਰਿੱਤਰ ਤੋਂ, ਜਦੋਂ ਸ਼੍ਰੋਮਣੀ ਕਮੇਟੀ ਦੇ ਇਸ ਅਕਾਲੀ ਜਥਾ ਬਣਿਆ ਸੀ ਨਾ, ਉਹਨਾਂ ਦੇ ਚਰਿੱਤਰ ਤੋਂ ਪ੍ਰਭਾਵਿਤ ਹੋ ਕੇ ਭਾਈ ਸਾਹਿਬ ਲਿਖ ਰਹੇ ਨੇ। ਅਕਾਲੀ ਕੌਣ ਹੈ, ਅਕਾਲੀ ਕੌਣ ਹੈ ਜਿਹੜਾ ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ ਹੋਵੇ? ਉਹਨਾਂ ਦਾ ਉਹ ਤਾਂ ਗੁਰਦੁਆਰਿਆਂ ਲੁੱਟ ਕੇ ਖਾ ਗਏ, ਇਲੈਕਸ਼ਨ ਦਾ ਸਾਰਾ ਪੈਸਾ ਗੁਰਦੁਆਰਿਆਂ 'ਚ ਜਾਣ ਰਿਹਾ। ਇਹ ਨਾ ਸਮਝੋ ਮੈਂ ਕਾਂਗਰਸ ਦਾ ਬੰਦਾ, ਮੈਂ ਅਕਾਲੀਆਂ ਨੂੰ ਮਾੜਾ ਗਿਆ, ਗੁਰੂ ਦਾ ਸਿੱਖ ਹਾਂ, ਜੇ ਉਹ ਚੋਰ ਹੈ ਤੇ ਵੀ ਚੋਰ, ਸਾਰੇ ਚੋਰ ਨੇ। ਲੇਕਿਨ ਮੈਂ ਅਕਾਲੀਆਂ ਦੀ ਗੱਲ ਤਾਂ ਕਰ ਰਿਹਾ ਹੈ ਵੀ ਇਹ ਆਪਣੇ ਆਪ ਨੂੰ ਪੰਥਕ ਕਹਿੰਦੇ ਨੇ, ਆਪਣੇ ਆਪ ਨੂੰ ਪੰਥਕ ਕਹਿਣ ਵਾਲੇ, ਉਹਨਾਂ ਦੀ ਡੈਫੀਨੇਸ਼ਨ ਇਹ ਦੇ ਰਹੇ ਨੇ ਵਿਦਵਾਨ, ਤੇ ਉਹਨਾਂ ਦੀ ਡੈਫੀਨੇਸ਼ਨ ਉਹਨਾਂ 'ਤੇ ਕਿੰਨੀ ਰਿਲੇਟ ਹੁੰਦੀ ਹੈ, ਆਓ ਵੇਖ ਲਈਏ। ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਧਰਮ ਦੇ ਜੰਗ ਲਈ ਚੜੇ ਮੁੱਖ ਲਾਲੀ। ਪੂਜੇ ਨਾ ਅਕਾਲ ਬਿਨਾਂ ਹੋਰ ਕੋਈ ਦੇਵੀ ਦੇਵ, ਆਹ ਗੱਲ ਸਮਝੋ ਜਰਾ। ਮੈਂ ਤੁਹਾਨੂੰ ਕਿੰਨੀਆਂ ਫੋਟੋਆਂ ਦਿਖਾਉਂਦਾ, ਬਾਦਲ ਇੱਥੇ ਟਿੱਕਾ ਲਗਾਉਂਦਾ ਸੈਂਟਰ 'ਚ, ਉਹ ਇੱਧਰ ਆਸੇ ਪਾਸੇ ਵੀ ਨਹੀਂ ਲੱਗਦਾ, ਸੈਂਟਰ 'ਚ ਲਾਉਂਦਾ, ਜਿਹੜਾ ਨੱਕ ਤੋਂ ਸਿੱਧੀ ਸੇ ਤਾਂ ਪਿੱਛੇ ਜੇ ਇਕੱਠ ਹੋਇਆ ਇੱਕ ਸਰਵਧਰਮ ਸੰਮੇਲਨ, ਮੋਦੀ ਨੂੰ ਮੁਸਲਮਾਨਾਂ ਨੇ ਟੋਪੀ ਦਿੱਤੀ ਵੀ ਪਾਓ, ਦਿਖਾਈਏ ਯੂਨਿਟੀ ਹੈ ਆਪਸ ਦੇ ਵਿੱਚ, ਮੋਦੀ ਨੇ ਨਹੀਂ ਪਾਈ।
ਫਾਦਰ ਨੇ ਪਹਿਲਾਂ ਹੀ ਟੋਪ ਸਿਰ ਤੇ ਪਾ ਕੇ ਉੱਤੋਂ ਦੀ ਪਾ ਲਿਆ ਸੰਬੰਧ ਹੀ ਕੋਈ ਨਹੀਂ ਧਰਮ ਨਾਲ ਅਸੀਂ ਕਹੀ ਜਾਂਦੇ ਜੀ ਸਾਡੇ ਕੱਲ ਹੀ ਦੀ ਸਾਡੀ ਇਹ ਅਵਸਥਾ ਬਣ ਗਈ ਬਾਬਾ ਕਹਿੰਦਾ ਸੀ ਸੱਚ ਨੂੰ ਸੱਚ ਕਹਿਣਾ ਝੂਠ ਨੂੰ ਝੂਠ ਕਹਿਣਾ ਅਸੀਂ ਸਾਡੀ ਅਵਸਥਾ ਬਣ ਗਈ ਮੈਂ ਭਾਈ ਸਾਹਿਬ ਦਾ ਨਾਂ ਲੈ ਦਿੰਦਾ ਆਂਦੇ ਕੁੱਕੜ ਬਾਂਗ ਦਵੇ ਨਾ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਪਰਦੇਸੀ ਜੀ ਸੁਰਾਂ ਪਛਾਣ ਲੈਂਦੇ ਨੇ ਭੈਣ ਜੀ ਦੀ ਸੁਰ ਕਿਹੜੀ ਆਸਾ ਦਾ ਰਾਗ ਕਿਹੜਾ ਏ ਹੁਣ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਨੂੰ ਸੁਣਦਾ ਨਾ ਹੋਵੇ ਇਹ ਕੰਨਾਂ ਤੋਂ ਬੋਲੇ ਹੋਣਾ ਜੇ ਇਹਨਾਂ ਦੀ ਤਰੀਫ਼ ਦੇ ਵਿੱਚ ਕੋਈ ਲਫ਼ਜ਼ ਬੋਲ ਦੇਵੇ ਵੀ ਕੁੱਕੜ ਦੀ ਬਾਂਗ ਚੋਂ ਸੁਰਾਂ ਪਛਾਣ ਲੈਂਦੇ ਇਹਨੂੰ ਕੀ ਕਹਿੰਦੇ ਨੇ ਢਕੌਂਸਲੇ ਬਾਜੀ ਇਹਨੂੰ ਕਹਿੰਦੇ ਨੇ ਉਸਤਤ ਤੇ ਗੁਰੂ ਨਾਨਕ ਪਾਤਸ਼ਾਹ ਕੋਈ ਆਖੇ ਭੂਤਨਾ ਕੋਈ ਕਹਿ ਬਤਾਲਾ ਕੋਈ ਆਖੇ ਆਦਮੀ ਗੁਰੂ ਨਾਨਕ ਪਾਤਸ਼ਾਹ ਨੂੰ ਭੂਤਨਾ ਬਤਾਲਾ ਵਿਚਾਰਾ ਕਹਿ ਰਹੇ ਇਹ ਕੀ ਹੈ ਨਿੰਦਿਆ ਉਸਤਤ ਨਿੰਦਿਆ ਨਾਹੇ ਜੈ ਕੰਚਨ ਲੋ ਸਮਾਨ ਕਹੋ ਨਾਨਕ ਸੁਨ ਰੇਮਨਾ ਮੁਕਤ ਤਾਹੇ ਤੇ ਜਾਨ ਮੁਕਤੀ ਲੈਣੀ ਹੈ ਨਾ ਇਹਨਾਂ ਦੋਨਾਂ ਗੱਲਾਂ ਤੋਂ ਉੱਤੇ ਉੱਠਿਆ ਸੱਚ ਨੂੰ ਸੱਚ ਕਹਿ ਜੇ ਨਹੀਂ ਸੁਣਦਾ ਤੇ ਕਹਿ ਨਹੀਂ ਸੁਣਦਾ ਭਾਈ ਸਾਹਿਬ ਨੂੰ ਐਵੇਂ ਕੁੱਕੜ ਦੀ ਬਾਂਗ ਚੋਂ ਸੁਰਾਂ ਪਛਾਣੀਆਂ ਸ਼ੁਰੂ ਕਰਵਾ ਦਿੱਤੀਆਂ ਇਹ ਉਸਤਤ ਹੈ ਜਿਹੜਾ ਬੰਦਾ ਯੋਗ ਨਾ ਹੋਵੇ ਉਹਨੂੰ ਵੱਧ ਕਹਿ ਦੇਣਾ ਅੱਜ ਦੇ ਅਕਾਲੀ ਯੋਗ ਨਹੀਂ ਆ ਅਸੀਂ ਉਹਨਾਂ ਉਹਨਾਂ ਦੇ ਅੱਗੇ ਪਿੱਛੇ ਆਉਂਦੇ ਨੇ ਆਸੇ ਪਾਸੇ ਏਅਰਪੋਰਟਾਂ ਤੇ ਜਾ ਕੇ ਲੈਣ ਜਾਂਦੇ ਉਹਨਾਂ ਨੂੰ ਜੀ ਸਾਡੇ ਲੀਡਰ ਆਏ ਨੇ ਲੀਡਰ ਕਾਹਦੇ ਨੇ ਸਾਡੇ ਲੁੱਟ ਕੇ ਖਾਧਾ ਸਾਡੀ ਕੌਮ ਇਹਨਾਂ ਦੀ ਜਿਵੇਂ ਬਾਹਾਂ ਖੜੀਆਂ ਕਰਕੇ ਆਏ ਨੇ ਬਾਰੇ ਸਾਡੇ 84 ਦੇ ਟਾਈਮ ਜਿਹੜਾ ਲੁੱਟ ਕੇ ਖਾ ਲਿਆ ਅੱਜ ਸਾਡੇ ਸਾਡੇ ਲੀਡਰ ਬਣ ਕੇ ਸਾਡੀ ਅਗਵਾਈ ਦੇਣ ਵਾਲੇ ਬਣ ਕੇ ਕੌਮ ਹੁਣ ਖਾਲਸਾ ਪੰਥ ਨਾਲ ਮੁਖਾਤਬ ਹੋ ਕੇ ਭਾਈ ਸਾਹਿਬ ਗੱਲਾਂ ਕਰ ਰਹੇ ਨੇ ਵੀ ਤੁਸੀਂ ਆਪਣੇ ਜ਼ਮੀਰ ਤੇ ਦਾਗ ਨਾ ਲੱਗਣ ਦਿਓ ਬੇਸ਼ੱਕ ਅੱਜ ਸਾਡੇ ਲੀਡਰ ਪਲਿਊਟ ਹੋ ਗਏ ਲੇਕਿਨ ਸਾਡੇ ਜ਼ਮੀਰ ਤੇ ਦਾਗ ਨਾ ਲੱਗ ਜਾਵੇ ਅਸੀਂ ਐਵੇਂ ਉਹਨਾਂ ਦੀ ਤਾਰੀਫ਼ ਕਰਨੀ ਨਾ ਸ਼ੁਰੂ ਕਰ ਦਈਏ ਸੱਚ ਨੂੰ ਸੱਚ ਕਹੀਏ ਝੂਠ ਨੂੰ ਝੂਠ ਕਹੀਏ ਅਸੀਂ ਹਮੇਸ਼ਾ ਇਹ ਆਪਣੇ ਮਾਇੰਡ ਦੇ ਵਿੱਚ ਗੱਲ ਰੱਖੀਏ ਵੀ ਮੈਂ ਗੁਰੂ ਕਾਲੀ ਝੁਕਣਾ ਹੈ ਕਿਸੇ ਬੰਦੇ ਕਾਲੀ ਨਹੀਂ ਝੁਕਣਾ ਮੇਰਾ ਰਾਖਾ ਸਿਰਫ ਗੁਰੂ ਹੈ ਮੈਂ ਗੁਰੂ ਕਾਲੀ ਝੁਕਣਾ ਹੈ ਹੁਣ ਕਿਉਂਕਿ ਗੁਰਮਤ ਦਾ ਵਿਸ਼ਾ ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੋ ਸਾਨੂੰ ਕਹਿ ਰਹੀ ਹੈ ਅਸੀਂ ਸ਼ਹੀਦਾਂ ਦੇ ਦਿਨ ਤੇ ਮਨਾ ਲਏ ਭਾਈ ਸਾਹਿਬ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਬਾਰੇ ਵੀ ਸੁਣ ਲਿਆ ਜਿੰਦਾ ਸੁੱਖਾ ਜੀ ਬਾਰੇ ਵੀ ਸੁਣ ਲਿਆ ਵੀ ਜੋ ਲਿਖ ਰਹੇ ਨੇ ਲੇਕਿਨ ਗੁਰਮਤ ਦੇ ਜੋ ਵਿਸ਼ੇ ਦੇ ਅਨੁਸਾਰ ਅਸੀਂ ਚੱਲ ਰਹੇ ਮੈਂ ਇੱਕ ਸ਼ਬਦ ਪੜ੍ਹ ਕੇ ਉਹ ਤੋਂ ਬਾਅਦ ਛੇਤੀ ਹੀ ਖਿਮਾ ਦਾ ਜਾ ਚੁਕਾਵਾਂਗਾ ਪੌੜੀ ਹੈ ਨਾ ਤੂੰ ਆਵੇਂ ਵਸ ਬਹੁਤ ਗਿਨਾਵਣੇ ਰਿਲੇਟ ਕਰ ਨਾ ਤੂੰ ਆਵੇਂ ਵਸ ਵੇਦ ਪੜਾਵਣੇ ਨਾ ਤੂੰ ਆਵੇਂ ਵਸ ਤੀਰਥ ਨਹਾਈਐ ਨਾ ਤੂੰ ਆਵੇਂ ਵਸ ਧਰਤੀ ਤਾਈਐ ਨਾ ਤੂੰ ਆਵੇਂ ਵਸ ਕਿਤੇ ਸਿਆਣ ਪੈ ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ ਸਭ ਕੋ ਤੇਰੇ ਵਸ ਅਗਮ ਅਗੋਚਰਾ ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ ਇਹ ਕੁਛ ਬੇਸਿਕ ਜਿਹੇ ਕਰਮ ਕਾਂਡ ਨੇ ਜਿਹੜੇ ਅਸੀਂ ਰੋਜ਼ ਹੀ ਕਰਦੇ ਨਾ ਤੂੰ ਐਵੇਂ ਵਸ ਬਹੁਤ ਘਨਾਵਣੇ ਐਵੇਂ ਤਰਲੇ ਦੇ ਮਰੀ ਜਣੇ ਆਣ ਕੇ ਭੱਲੇ ਭੱਲੇ ਕਾਲ ਪੁਰਖ ਨਿਮਾਣਿਆਂ ਦੇ ਮਾਨ ਨਿਤਾਣਿਆਂ ਦੇ ਤਾਂ ਨਿਓਟਿਆਂ ਦੀ ਔੜ ਨਿਆਸਰਿਆਂ ਦੇ ਆਸਰੇ ਨਗੱਤਿਆਂ ਦੀ ਗੱਤ ਨੇ ਪੱਤਿਆਂ ਦੀ ਬੱਤ ਮੇਰੇ ਭਾਈ ਦਾ ਵੀਜ਼ਾ ਲੱਗ ਜਾਵੇ ਇਹ ਗੱਲ ਆਪਾਂ ਠੀਕ ਹੈ ਤੁਸੀਂ ਤੁਹਾਡਾ ਜੀ ਕਰ ਦੱਸ ਲਓ ਲੇਕਿਨ ਇਹ ਹਾਸੇ 'ਚ ਟਾਲਣ ਵਾਲੀਆਂ ਗੱਲਾਂ ਨਹੀਂ ਹੈ ਪਿਓ ਨੂੰ ਕਦੇ ਕਹਿੰਦੇ ਜਾਂ ਨਿਮਾਣਿਆਂ ਦੇ ਮਾਨ ਨਿਤਾਣਿਆਂ ਤਨ ਪੱਤਿਆਂ ਦੀ ਪੱਤ ਨਰਿਆਂ ਦੀ ਦਰ ਪੰਜ ਰੁਪਏ ਕਹਿੰਦੇ ਦਿੰਦੇ ਉਹ ਨਿਮਾਣਿਆਂ ਦੇ ਮਾਨ ਨਿਤਾਣਿਆਂ ਤਨ ਉਹਨਾਂ ਦੇ ਗੁਣ ਸਨ ਜਿੱਦਾਂ ਭਾਈ ਸਾਹਿਬ ਨੇ ਨਿਰਭਉ ਦੀ ਗੱਲ ਕੀਤੀ ਨਾ ਉਹ ਗੁਣ ਸੀ ਉਹ ਗੁਣ ਸਾਡੇ ਜੀਵਨ ਦੇ ਵਿੱਚ ਅਸੀਂ ਨਿਮਾਣਿਆਂ ਦੇ ਮਾਨ ਪਾਤ ਦੀ ਕੋਸ਼ਿਸ਼ ਕਰਨੀ ਸੀ ਅਸੀਂ ਉਹ ਨਿਮਾਣੇ ਦੇ ਮਾਨ ਤਾਂ ਕਹਿ ਰਹੇ ਸੀ ਇਹ ਨਹੀਂ ਵੀ ਕਹਿਣਾ ਨਹੀਂ ਲੇਕਿਨ ਅਸੀਂ ਉਹਨੂੰ ਤਰਲਾ ਰੱਖ ਲਿਆ ਵੀ ਖਣੀ ਏਦਾਂ ਤਰਲੇ ਲਿਆ ਸਾਡਾ ਕੰਮ ਹੋ ਜਾਣਾ ਹੈ ਨਾ ਤੂੰ ਆਵੇਂ ਵਸ ਬਹੁਤ ਘਨਾਵਣੇ ਨਾ ਤੂੰ ਆਵੇਂ ਵਸ ਵੇਦ ਪੜਾਵਣੇ ਵੇਦ ਮਤਲਬ ਵਿਦਿਆ ਨੂੰ ਤਰ੍ਹਾਂ ਤਰ੍ਹਾਂ ਦੀ ਵਿਦਿਆ ਹਾਸਲ ਕਰ ਲੈਣੀ ਬੜੀਆਂ ਗੱਲਾਂ ਸੋਹਣੀਆਂ ਕਰਦਾ ਇਹ ਬੜੇ ਬੜੇ ਸਾਡੇ ਬਹੁਤੇ ਜਿਹੜੇ ਹੈ ਕਿ ਨਾ ਜਿਹਨਾਂ ਨੂੰ ਅਸੀਂ ਜਿਹਨਾਂ ਨੂੰ ਪੰਥ ਰਤਨ ਦੇ ਅਵਾਰਡ ਦੇ ਦਿੱਤੇ ਗਏ ਜਾਂ ਜਿਹਨਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਟਹਿਲੀਆਂ ਤੇ ਉਹਦੇ ਨੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਹੁਣ ਉਹ ਵਿਦਿਆ ਦੇ ਗਿਆਤਾ ਨੇ ਵਿਦਿਆ ਨਾਲ ਪੜ੍ਹਦੇ ਨੇ ਵਿਦਿਆ ਦੇ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਦੇ ਨੇ ਗੱਲਾਂ ਕਰ ਰਹੇ ਨੇ ਵਿਦਿਆ ਦੀਆਂ ਤੁਸੀਂ ਪ੍ਰਭਾਵਿਤ ਹੋ ਜਾਣਾ ਜੇ ਤੁਸੀਂ ਉਸ ਵਿਦਿਆ ਨੂੰ ਪੈਰਾਮੀਟਰ ਤੇ ਨਾ ਮਿਲੋਗੇ ਲੇਕਿਨ ਗੁਰੂ ਜੀ ਉਹਨਾਂ ਦੀ ਹਾਲਾਤ ਦੱਸ ਰਹੇ ਨੇ ਉਹਨਾਂ ਦਾ ਆਪਣੇ ਬਾਰੇ ਦੱਸ ਰਹੇ ਨੇ ਵੇਦ ਪੜ੍ਹਾਵਣੇ ਵਿਦਿਆ ਨੂੰ ਪੜ੍ਹਨ ਪੁੜਨ ਦੇ ਨਾਲ ਇੱਦਾਂ ਪਤਾ ਨਹੀਂ ਹੋਣਾ ਉਹ ਵਿਦਿਆ ਨੂੰ ਪੜ੍ਹਨਾ ਤਾਂ ਵੀ ਸਾਡੇ ਜੀਵਨ 'ਚ ਵਿਦਿਆ ਚੱਲ ਇੱਕ ਹੁੰਦਾ ਫਿਲੋਸਫੀ
एक होंगे फिलोसफी आ फिलोसफी वन हू थिंक्स अबाउट फिलोसफी एंड राइट डाउन इट जो फिलोसफी बारे सोचता है तो वह लिखता है दुनिया के अपनी विचार देने वास्ते नानक फिलोसफी नहीं सी लिखता नानक फिलोसफर नहीं सी गुरु नानक पातशाह जी फिलोसफिया सी उन्होंने फिलोसफी लिखी नहीं उन्होंने विचार तो उन्होंने कर्मा तो फिलोसफी बन गई जो उन्होंने काम किए उन्होंने एक्शन तो फिलोसफी बनती गई जे जनेऊ नहीं पाया जनेऊ साडे वास्ते सिद्धांत मर्यादा बन गए भी अज तो बाद सिख ने जनेऊ नहीं पाया जो बाणी दे विच लिखिया है ना यह उन्होंने जीवन है उन्होंने कर्म ने वो साडे वास्ते अज फिलोसफी है यह गुरु ने फिलोसफी बह के नहीं लिखी यह रिलाइजेशन है ना तू आवे बस वेद पढ़ावने जिनी मर्जी विद्या पढ़ी जा लोगों को प्रभावित करी जा इदा गल नहीं बनी जिन्ना चिर तेरे ते लागू नहीं होंगी गल ना तू आवे बस तीर्थ नहाई है मैं आ गल कर दी सिख पिछे चैनल से उन्होंने प्रोग्राम विच कर दिता जी आंदे जी आंदा जी तीर्थ नहीं नहाना जी आंदा जी कहिंदा जी जिहड़े तीर्थ नहाउंदे ने ਉਹ ਮਤਲਬ ਡੱਡੂ ਦੀ ਨਹੀਂ ਆਈ ਮੈਂ ਥੋੜ੍ਹਾ ਕਹਿੰਦਾ ਤੇ ਪਾਣੀ ਕਹਿੰਦੀ ਹੈ ਜਲ ਕੇ ਮੱਜਣ ਜੇ ਗੱਤ ਹੋਵੇ ਨਿਤ ਨਿਤ ਮੈਂ ਨਿਕ ਨਾਵੇ ਜੈਸੇ ਮੈਂਡਕ ਤੈਸੇ ਉਹ ਇਹਨਾਂ ਫਿਰ ਜੋਨੀ ਆਵੇ ਤੀਰਥ ਨਾਮ ਬਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਸੂਚਾ ਇਹਨਾਂ ਆਖੀਏ ਬਹਿਣ ਜੇ ਪਿੰਡਾ ਧੋਏ ਸੂਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ ਬਾਣੀ ਕਹਿੰਦੀ ਮੈਂ ਕਦੋਂ ਕਹਿੰਦਾ ਮੈਂ ਤੇ ਉਸ ਬਾਣੀ ਨੂੰ ਸਿਰਫ ਉਹ ਗੱਲਾਂ ਲੈ ਕੇ ਤੁਹਾਡਾ ਗੱਲ ਕਰ ਰਿਹਾ ਡਿਸਕਸ਼ਨ ਕਰ ਰਹੇ ਹਾਂ ਉਹ ਚੈਨਲ ਪ੍ਰੋਗਰਾਮ ਬੰਦ ਕਰਤਾ ਜੀ ਆਂਦਾ ਜੀ ਇਹ ਡੱਡੂ ਹੁੰਦੇ ਨੇ ਜੀ ਜਿਹੜਾ ਲਾਉਂਦੇ ਰਹਿੰਦੇ ਮੈਂ ਨਹੀਂ ਕਹਿੰਦਾ ਮੈਂ ਭਾਈ ਸਾਹਿਬ ਬਾਣੀ ਕਹਿੰਦੀ ਹੈ ਬਾਣੀ 'ਚੋਂ ਜਦੋਂ ਤੁਸੀਂ ਬਾਣੀ 'ਚੋਂ ਜਦੋਂ ਬਾਹਰ ਹੋਊਗੀ ਮੈਂ ਉਹ ਕਹਿੰਦਾ ਸ਼ਬਦ ਹੁਣ ਇਹ ਸੱਚ ਹੈ ਲੇਕਿਨ ਸਾਡੇ ਸੰਸਕਾਰ ਬਣ ਗਏ ਨੇ ਅਸੀਂ ਇਹਨੂੰ ਮੰਨਣ ਵਾਸਤੇ ਇਹਨੂੰ ਆਪਣੇ ਜੀਵਨ ਵਿੱਚ ਧਾਰਨ ਕਰਨ ਵਾਸਤੇ ਅੱਜ ਰੈਡੀ ਨਹੀਂ ਹਾਂ ਕਿਉਂਕਿ 150-200 ਸਾਲ ਦੇ ਸਾਡੇ ਸੰਸਕਾਰ ਬਣੇ ਨੇ ਜਦੋਂ ਦੇ ਸਿੰਘ ਜੰਗਲਾਂ 'ਚ ਨਿਰਮਲੀ ਅਦਾਸੀ ਆ ਗਏ ਗੁਰੂ ਜੀ ਕਹਿੰਦੇ ਨੇ ਨਾ ਤੂੰ ਆਵੇਂ ਬਸ ਧਰਤੀ ਧਾਈਏ ਧਰਤੀ ਨੂੰ ਧੋਣਾ ਹੁੰਦਾ ਇਹ ਵੀ ਪੱਸਿਆ ਜਿੱਦਾਂ ਪੰਡਿਤ ਲੋਕ ਕਰਦੇ ਨੇ ਜਗ੍ਹਾ ਜੀ ਮਿਲ ਲੈਂਦੇ ਨੇ ਲੰਮੇ ਪੈ ਕੇ ਜਗ੍ਹਾ ਮਿਲ ਕੇ ਉੱਥੇ ਨਿਸ਼ਾਨੀ ਲਾ ਕੇ ਉਸ ਤੋਂ ਬਾਅਦ ਫਿਰ ਗਾਂਹ ਲੰਮੇ ਪੈਂਦੇ ਨੇ ਧਰਤੀ ਨੂੰ ਧੋਂਦੇ ਨੇ ਅਤੇ ਇੱਦਾਂ ਤਪੱਸਿਆ ਕਰਕੇ ਗਾਂਹ ਜਾਂਦੇ ਨੇ ਆਂਦੇ ਇਹਦੀ ਲੋੜ ਨਹੀਂ ਗੁਰੂ ਪਾਤਸ਼ਾਹ ਜੀ ਕਹਿੰਦੇ ਉੱਦਮ ਕਰੇਂਦੇ ਆ ਜੀਓ ਤੂੰ ਕਮਾਵਦੇ ਆ ਸੁੱਖ ਪਹੁੰਚਦੇ ਆ ਆਈਂਦਿਆਂ ਤੂੰ ਪ੍ਰਭੂ ਮੇਲਾ ਨਾਨਕ ਉਤਰੀ ਚੰਦ ਇੱਥੇ ਤੇ ਉੱਦਮ ਕਰ ਕੰਮ ਕਰਦਿਆਂ ਉਹ ਪਰਮਾਤਮਾ ਨੂੰ ਯਾਦ ਰੱਖ ਤੇਰੇ ਕੰਮਾਂ 'ਚੋਂ ਰੱਬ ਝਲ ਕੇ ਰੱਬ ਨੂੰ ਪਾ ਲਿਆ ਇਹ ਤਾਂ ਧਰਤੀ ਧੋਣ ਦੇ ਨਾਲ ਗੱਡੀ ਨਹੀਂ ਚੱਲਣੀ ਜਿੰਨੇ ਮਰਜ਼ੀ ਤਰਲੇ ਮਰੀ ਜਾਓ ਨਾ ਤੂੰ ਆਵੇਂ ਵੱਸ ਕਿਤੇ ਸਿਆਣਪੇ ਸੋਹਣੀਆਂ ਸੋਹਣੀਆਂ ਗੱਲਾਂ ਲੀਡਰ ਦਿੰਦੇ ਨੇ ਭਾਸ਼ਣ ਸਾਡੇ ਇਹਨਾਂ ਸਿਆਣਪਾਂ ਦੇ ਨਾਲ ਬੜੀਆਂ ਬੜੀਆਂ ਫਿਲਾਸਫੀ ਦੀਆਂ ਗੱਲਾਂ ਕਰਦਾ ਨਹੀਂ ਗੱਡੀ ਨਾ ਤੂੰ ਆਵੇਂ ਵੱਸ ਬਹੁਤਾ ਦਾਨ ਦੇ ਅਸੀਂ ਇਹ ਗੱਲ ਮੰਨ ਲਈ ਕਿ ਕੋਈ ਮਾੜਾ ਕੰਮ ਕਰ ਦਿੱਤਾ ਹੈ ਚਲੋ ਜਾ ਕੇ ਗੁਰਦੁਆਰੇ ਇੰਨੇ ਪੈਸੇ ਲਾਓ ਅਤੇ ਸ਼ਾਇਦ ਉਹ ਆਪਣਾ ਬੈਲੈਂਸ ਜਿਹਾ ਬਣ ਜਾਣਾ ਹੈ ਇਹ ਮਾਨਸਿਕ ਤੌਰ 'ਤੇ ਤਾਂ ਬਣ ਜਾਂਦਾ ਹੈ ਕੰਮ ਮਾੜਾ ਕੀਤਾ ਇੱਕ ਪਾਠ ਕਰ ਦਿਓ ਚਲੋ ਜੀ ਇੱਕ ਪਾਠ ਕਰ ਦਿਓ ਅਤੇ ਪਾਠ ਨਾਲ ਆਪਣਾ ਉਹ ਕੰਮ ਜਿਹੜਾ ਮਾੜਾ ਉਹ ਬਰਾਬਰ ਦਾ ਹੋ ਜਾਂਦਾ ਨਹੀਂ ਜੋ ਮੈਂ ਬੋਲ ਰਿਹਾ ਹੈ ਅੱਜ ਦੀ ਸਾਈਕੋਲੋਜੀ ਇਸ ਗੱਲ ਨੂੰ ਮੰਨਦੀ ਹੈ ਮੈਂ ਜੋ ਬੋਲ ਰਿਹਾ ਹੈ ਮੇਰਾ ਸੰਸਕਾਰ ਬਣ ਰਿਹਾ ਮੇਰਾ ਸੰਸਕਾਰ ਮੇਰਾ ਐਕਸ਼ਨ ਬਣ ਜਾਏਗਾ ਜਦੋਂ ਇਹਦੀ ਐਕਸਰਸਾਈਜ਼ ਜਦੋਂ ਇਹ ਸੰਸਕਾਰ ਦਾ ਅਭਿਆਸ ਦਿਨ ਬ ਦਿਨ ਹੁੰਦਾ ਰਹੇਗਾ ਬਾਣੀ ਉਸ ਸੰਸਕਾਰ ਨੂੰ ਖੰਡਨ ਕਰਦੀ ਹੈ ਬਾਣੀ ਮੰਤਰ ਨੇ ਪੜ੍ਹਨ ਦੇ ਨਾਲ ਕੰਮ ਹੋ ਜਾਣਾ ਬਾਣੀ ਉਸ ਸੰਸਕਾਰ ਨੂੰ ਖੰਡਨ ਕਰਦੀ ਹੈ ਬਾਣੀ ਦਾ ਵੀ ਉਸੇ ਤਰ੍ਹਾਂ ਹੀ ਅਭਿਆਸ ਕਰਨਾ ਪਏਗਾ ਆਪਣੇ ਜੀਵਨ ਦੇ ਵਿੱਚ ਜੇ ਉਸ ਸੰਸਕਾਰ ਨੂੰ ਖਤਮ ਕਰਨਾ ਹੈ ਅਸੀਂ ਬੁਖਾਰ ਆਖਦੇ ਬਾਣੀ ਰੱਖ ਲਈ ਬੁਖਾਰ ਚੜਿਆ ਜੀ ਚਲੋ ਜਪੀ ਸਾਹਿਬ ਦਾ ਗੋਲੀ ਨਹੀਂ ਖਾਣੀ ਆਹ ਪਿੱਛੇ ਜੇ ਇੱਕ ਬਾਬਾ ਹੈ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਵੇਲੇ ਸ਼ਰਧਾ ਜੀ ਉਹਦਾ ਇੱਕ ਸੁਖਮਨੀ ਸਾਹਿਬ ਦਾ ਪਾਠ ਕੀਤਿਆਂ ਨਾ ਬੰਦੇ ਦੇ ਅੰਦਰ ਵਿਟਾਮਿਨ ਮਿਨਰਲ ਸਾਰੇ ਜਿਹੜੇ ਨੇ ਉਹ ਸਾਰੇ ਬੰਦੇ ਦੇ ਇੱਕ ਸੁਖਮਨੀ ਸਾਹਿਬ ਨੇ ਪਾਠ ਕੀਤਾ ਜਦੋਂ ਦਾਲ ਬਣਦੀ ਹੋਵੇ ਨਾ ਉਹਦੇ 'ਚ ਆ ਜਾਂਦੇ ਨੇ ਨਾਲ ਕੀ ਕਹਿੰਦਾ ਮੀਟ ਵਾਲੇ ਆ ਵੇਖੋ ਮੇਰੇ ਵੀਰ ਕਿੱਡੇ ਸਿਆਣੇ ਨੇ ਥੋੜ੍ਹੇ ਬਿੱਟੇ ਉਹ ਕਹਿੰਦਾ ਦਾਲ ਦੇ ਵਿੱਚ ਜੋ ਦਾਲ ਬਣ ਰਹੀ ਹੋਵੇ ਨਾ ਸੁਖਮਨੀ ਸਾਹਿਬ ਦਾ ਪਾਠ ਕਰੋ ਮੀਟ ਵਾਲੇ ਵਿਟਾਮਿਨ ਸਾਰੇ ਆ ਜਾਂਦੇ ਨੇ ਵੀ ਸੁਖਮਨੀ ਸਾਹਿਬ ਦਾ ਪਾਠ ਕੀਤਾ ਹੈ ਤੂੰ ਕੀ 40 ਰੁਪਈਆਂ ਦਾ ਕਿਲੋ ਮੀਟ ਮਿਲਦਾ ਲੈ ਕੇ ਬਣਾ ਕੇ ਖਾ ਲਾ 40 ਰੁਪਈਆਂ ਦਾ ਮੀਟ ਉੱਥੇ ਕਿਲੋ ਮਿਲ ਰਿਹਾ ਬਣਾ ਕੇ ਖਾ ਲਾ ਤੂੰ ਸੁਖਮਨੀ ਸਾਹਿਬ ਦੇ ਪਾਠ ਨੂੰ ਕਿਉਂ ਇੱਕ ਘੰਟੇ ਦੀ ਡੇਢ ਘੰਟੇ ਦੀ ਗੁਰਮਤ ਵਿਚਾਰਧਾਰਾ ਜਿਹਦੇ ਨਾਲ ਅਸੀਂ ਜੀਵਨ ਜੀਣਾ ਸੀ ਖਾਣ ਪੀਣ ਤੋਂ ਲੜੀ ਜਾਂਦੇ ਨੇ ਵਿਟਾਮਿਨ
ਪਾਉਣ ਦੀਆਂ 100 ਬੋਲੀਆਂ ਹੁੰਦੀਆਂ ਨੇ ਵਿਟਾਮਿਨ ਦੀਆਂ, ਉਹ ਲੈ ਕੇ ਖਾ ਲਓ। ਬਾਣੀ ਇਲਾਜ ਕਰਦੀ ਹੈ। ਹਰ 10ਵਾਂ ਭਾਰਤੀ ਮਨ ਕਾ ਰੋਗੀ, ਡਾਕਟਰ ਦਿੱਤਿਆ ਮੰਗਲਾ ਦੀ ਕਿਤਾਬ ਪੜ੍ਹ ਲਓ, ਡਾਕਟਰ ਸਤਨਾਮ ਸਿੰਘ ਖਮਾਲ, ਮਨੋਵਿਗਿਆਨਿਕ ਲੋਕ ਜਿਨ੍ਹਾਂ ਨੇ ਮਨੋਵਿਗਿਆਨਿਕ ਸਟੱਡੀਜ਼ ਕੀਤੀ ਹੈ, ਉਹ ਦੱਸਦੇ ਨੇ ਸਾਡੇ ਅੰਦਰ ਕਿਵੇਂ ਸੰਸਕਾਰ ਬਣਦੇ ਨੇ, ਸੰਸਕਾਰ ਡਿਵੈਲਪ ਹੁੰਦੇ ਹੁੰਦੇ ਸਾਡੇ ਮਾਨਸਿਕ ਰੋਗ ਕਿਵੇਂ ਬਣ ਜਾਂਦੇ ਨੇ। ਬਾਣੀ ਇਲਾਜ ਕਰਦੀ ਹੈ, ਬਾਣੀ ਔਖਤ ਹੈ, ਲੇਕਿਨ ਇਹ ਸਾਡੇ ਮਾਨਸਿਕ ਰੋਗਾਂ ਦਾ, ਅਤੇ ਜਿਹੜਾ ਸਾਡਾ ਸਰੀਰਕ ਰੋਗ ਹੈ ਨਾ, ਉਹਦੇ ਵਾਸਤੇ ਗੁਰੂ ਨੇ ਉਸ ਟਾਈਮ ਵੈਦਖਾਨੇ ਖੋਲ੍ਹੇ ਸਨ, ਜਿਹਨੂੰ ਅਸੀਂ ਇੰਗਲਿਸ਼ ਦੇ ਵਿੱਚ ਡਿਸਪੈਂਸਰੀ ਦਾ ਕੰਸੈਪਟ ਕਹਿ ਦਿੰਦੇ ਹਾਂ। ਡਿਸਪੈਂਸਰੀ ਦਾ ਜਿਹੜਾ ਕੰਸੈਪਟ ਹੈ ਨਾ, ਵੈਦਖਾਨਿਆਂ ਤੋਂ ਤਬਦੀਲ ਹੁੰਦਾ ਬਣਿਆ, ਜਿਹੜੇ ਅਸੀਂ ਬੰਦ ਕਰ ਦਿੱਤੇ ਅੱਜ। ਇੱਥੇ ਬੜੇ ਬੜੇ ਪ੍ਰਚਾਰਕ ਕਹਿੰਦੇ ਜੀ ਕੈਂਸਰ ਦੀ, ਕੈਂਸਰ ਦੇ ਰੋਗ ਸਹੀ ਹੋਵੇ, ਭਾਵੇਂ ਉਹ ਕੈਂਸਰ ਨਾ ਮਰ ਗਏ ਨੇ ਬਾਅਦ 'ਚ, ਨਾ ਨਹੀਂ ਮਿਲਣ ਵਿੱਚੋਂ। ਇਹ ਅਸੀਂ ਇਹ ਚੀਜ਼ਾਂ ਆਪਣੀ ਵਡਿਆਈ ਵਾਸਤੇ, ਪ੍ਰਭਾਵ ਛੱਡਣ ਵਾਸਤੇ ਕਿਸੇ ਵੇਲੇ ਸਾਹਮਣੇ ਲੈ ਆਉਂਦੇ ਤਾਂ ਕਿ ਮੇਰਾ ਨਾਮ ਬਣ ਜਾਵੇ ਦੁਨੀਆਂ ਦੇ ਵਿੱਚ। ਵੇਖੋ ਜੀ, ਭਾਈ ਸਾਹਿਬ ਨਾਲ ਗੱਲ ਕੀਤੀ, ਲਓ ਜੀ ਕਹਿ ਲਿਆ ਉਹਨਾਂ ਦੀ, ਇੱਕ ਲੋਕ ਆਵਾਜ਼ ਬਣਾਉਣ ਵਾਸਤੇ। ਬਾਣੀ ਨੂੰ ਸਮਝੀਏ, ਬਾਣੀ ਕੀ ਕਹਿੰਦੀ ਹੈ। ਹੁਣ ਸਭ ਕੋ ਤੇਰੇ ਵੱਸ, ਅਖੀਰਲੀਆਂ ਪੰਕਤੀਆਂ ਨੇ, ਸਭ ਕੋ ਤੇਰੇ ਵੱਸ ਅਗਮ ਗੋਚਰਾ, ਤੂੰ ਭਗਤਾਂ ਕੇ ਵੱਸ, ਭਗਤਾਂ ਤਾਣ ਤੇਰਾ, ਵੀ ਸਾਰੇ ਤੇਰੇ ਵੱਸ ਚ ਨੇ, ਅਗਮ ਗੋਚਰਾ ਸਾਰੇ ਤੇਰੇ ਵੱਸ ਨੇ, ਲੇਕਿਨ ਤੂੰ ਭਗਤਾਂ ਦੇ ਵੱਸ ਚ, ਤੇ ਰੱਬ ਦੇ ਬਿਓਂਡ ਆਫ ਲਿਮਿਟ ਹੈ, ਭਾਵੇਂ ਭਗਤ ਜਾਂ ਭਗਤ ਦੇ ਵਾਸਤੇ ਰੱਬ ਕਿੱਦਾਂ ਆ ਗਿਆ। ਰੱਬ ਜਿਹੜਾ ਹੈ ਉਹ ਬਿਓਂਡ ਆਫ ਲਿਮਿਟ ਹੈ, ਉਹ ਲਿਮਿਟ ਤੋਂ ਬਾਹਰ ਹੈ, ਉਹ ਹੱਦ ਬੰਨੇ ਤੋਂ ਬਾਹਰ ਹੈ। ਹੁਣ ਭਗਤ ਦੇ ਵਾਸਤੇ ਹੀ ਕਿੱਦਾਂ ਆ ਗਿਆ, ਭਾਵੇਂ ਭਗਤ ਹੀ ਹੈ, ਜਿਹਨੇ ਭਗਤ ਨੇ ਰੱਬ ਨੂੰ ਵਾਸਤੇ 'ਚ ਕਰ ਲਿਆ, ਉਹ ਤਾਂ ਫਿਰ ਰੱਬ ਬਣ ਗਿਆ ਨਾ, ਉਹ ਕਹੇਗਾ ਮੈਂ ਜੀ ਰੱਬ ਹੈ। ਭਗਤ ਨੇ ਰੱਬ ਨੂੰ ਵਾਸਤੇ 'ਚ ਕਰ ਲਿਆ, ਇਹਦੇ ਅਰਥ ਨੋਰਮਲੀ ਇਹੋ ਕੀਤੇ ਜਾਂਦੇ ਹਨ, ਨਹੀਂ। ਸਭ ਕੋ ਤੇਰੇ ਵੱਸ ਅਗਮ ਗੋਚਰਾ, ਸਾਰੇ ਤੇਰੇ ਵੱਸ 'ਚ, ਸਾਰੇ ਤੇਰੇ ਹੁਕਮ ਅਧੀਨ ਨੇ, ਸਿਸਟਮ ਅਧੀਨ ਨੇ, ਪ੍ਰਣਾਲੀ ਅਧੀਨ ਹੈ, ਤੂੰ ਭਗਤਾਂ ਕੇ ਵੱਸ। ਲੇਕਿਨ ਜਿਹੜੇ ਭਗਤ ਲੋਕ ਨੇ, ਜਿਹੜੇ ਗਿਆਨੀ ਲੋਕ ਨੇ, ਗਿਆਨੀ ਹੁੰਦਾ ਉਹ ਆ ਜਿਹੜਾ ਗਿਆਨ ਨੂੰ ਜੀਂਦਾ ਹੈ, ਗਿਆਨੀ ਉਹ ਨਹੀਂ ਕਹਿੰਦੇ ਜਿਹੜਾ ਗੱਲਾਂ ਕਰਦਾ ਹੈ। ਗਿਆਨੀ ਜੇ ਤੁਸੀਂ ਜਾ ਕੇ ਡਿਕਸ਼ਨਰੀ ਭਾਈ ਸਾਹਿਬ ਸਿੰਘ ਨਾਲ ਖੋਲ੍ਹ ਕੇ ਵੇਖਦੇ, ਗਿਆਨ ਨੂੰ ਜੀਣ ਵਾਲੇ ਨੂੰ ਗਿਆਨੀ ਕਹਿੰਦੇ। ਜਿਹੜੇ ਗਿਆਨੀ ਲੋਕ ਨੇ ਉਹ ਤੈਨੂੰ ਵੱਸ 'ਚ ਕਰ ਲੈਂਦੇ ਨੇ, ਤੂੰ ਹੈ ਕਿ ਸਰਬਗੁਣ ਨਿਧਾਨ ਕੀਮਤ ਨਾ ਗਿਆਨ ਧਿਆਨ ਇੱਕ ਓਂਕਾਰ ਸਤਨਾਮ ਕਰਤਾ ਪੁਰਖੇ ਰੱਬ ਹੈ, ਉਹ ਤੇਰੇ ਇਹਨਾਂ ਗੁਣਾਂ ਨੂੰ ਧਾਰਨ ਕਰ ਲੈਂਦੇ ਨੇ, ਆਪਣੇ ਵੱਸ 'ਚ ਲੈ ਲੈਂਦੇ ਨੇ, ਫਿਰ ਤੱਤੀ ਤਵੀ ਦੇ ਬਹਿਣਾ ਪੈ ਜਾਏ, ਲੇਕਿਨ ਆਪਣੇ ਸਿਦਕ ਨਹੀਂ ਛੱਡਦੇ, ਫਿਰ ਗੋਲੀਆਂ ਫਾਂਸੀਆਂ 'ਤੇ ਚੜ੍ਹਨਾ ਤਾਂ ਪੈ ਜਾਵੇ, ਲੇਕਿਨ ਸਿਦਕ ਨਹੀਂ ਹਾਰਦੇ। ਇਹ ਜਿਹੜੇ ਭਗਤ ਜਿਹਨਾਂ ਦੀ ਅੱਜ ਅਸੀਂ ਗੱਲ ਕੀਤੀ ਹੈ, ਜਿਹਨਾਂ ਨੂੰ ਅਸੀਂ ਜਿੰਦਾ ਸੁੱਖਾ ਸਤਵੰਤ ਸਿੰਘ, ਬੇਅੰਤ ਸਿੰਘ, ਭਾਈ ਕੇਰ ਸਿੰਘ ਕਹਿ ਦਿੱਤਾ, ਇਹ ਭਗਤ ਨੇ, ਇਹਨਾਂ ਨੇ ਰੱਬ ਦੇ ਉਹਨਾਂ ਗੁਣਾਂ ਨੂੰ ਵੱਸ 'ਚ ਕੀਤਾ ਸੀ, ਉਹ ਗੁਣਾਂ ਤੋਂ ਬਾਹਰ, ਉਹ ਗੁਣਾਂ ਦੀ ਇੰਨੀ ਬਾਉਂਡੇਸ਼ਨ ਉਹਨਾਂ 'ਤੇ ਹੋ ਗਈ, ਫਾਂਸੀ ਦਾ ਰੱਸਾ ਜਿਹੜਾ ਹੈ ਨਾ, ਜਿੰਦੇ ਤੋਂ ਸੁੱਖੇ ਦਾ ਕਿਲੋ ਵੇਟ ਵਧਿਆ ਸੀ, ਫਾਂਸੀ ਤੋਂ ਪਹਿਲਾਂ ਜਦੋਂ ਵੇਟ ਕੀਤਾ ਗਿਆ ਉਹਨਾਂ ਦਾ, ਇੱਕ ਕਿਲੋ ਵੇਟ ਵਧਿਆ ਸੀ ਉਹਨਾਂ ਦਾ ਭਾਰ, ਨਹੀਂ ਤਾਂ ਸਾਈਕੋਲੋਜੀ ਤੌਰ 'ਤੇ ਬੰਦਾ ਵੀਕ ਹੋ ਜਾਂਦਾ, ਮਰਨ ਕਿਨਾਰੇ ਚਲਾ ਜਾਂਦਾ, ਫਾਂਸੀਆਂ ਵਾਲੇ ਚਲੇ ਜਾਂਦੇ, ਵਧਿਆ ਸੀ। ਕਿਉਂ? ਕਿਉਂਕਿ ਉਹਨਾਂ ਗੁਣਾਂ ਨੂੰ ਉਹਨਾਂ ਨੇ ਵੱਸ 'ਚ ਕਰ ਲਿਆ ਸੀ, ਮੌਤ ਲੱਗਦੀ ਕੱਖ ਨਹੀਂ ਸੀ। ਆਓ ਆ ਜਿੰਨੀਆਂ ਗੱਲਾਂ ਦਾਸ ਨੇ ਕੀਤੀਆਂ ਨੇ, ਇਹਨਾਂ ਨੂੰ ਇੱਕ ਮਨ ਪਰਚਾਵੇ ਦਾ ਸਾਧਨ ਜਾਂ ਜੋ ਭਾਈ ਸਾਹਿਬ ਬੋਲ ਕੇ ਗਏ ਨੇ, ਮਨ ਪਰਚਾਵੇ ਦਾ ਸਾਧਨ ਨਾ ਬਣਾ ਕੇ ਚਲੇ ਜਾਈਏ, ਵੀ ਬੜਾ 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 ਆਨੰਦ ਆਇਆ ਜੀ, ਬੜੀ ਸੋਹਣੀ ਗੱਲ ਸੀ, ਘਰ ਜਾ ਕੇ ਫਿਰ ਉਹ ਕੰਮ। ਇਹ ਸਿਰਫ ਇੱਕ ਲੈਕਚਰ ਹੈ ਉਸ ਗੁਰਬਾਣੀ ਦੇ ਕੰਸੈਪਟ ਦਾ, ਜਿਹਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਸਾਡਾ ਧਰਮ ਹੀ ਪੜ੍ਹਨ 'ਤੇ ਖੜਾ ਹੈ, ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਹੈ, ਅਤੇ ਸ਼ਬਦ ਗੁਰੂ ਦੇ ਲਾਗੇ ਜਾਵਾਂਗੇ ਤਾਂ ਹੀ ਗੁਰੂ ਹੈ ਸਾਡਾ। ਮੈਂ ਹੈਰਾਨ ਰਹਿ ਗਿਆ ਕੱਲ੍ਹ ਜਰਮਨ ਦੀ ਲਾਇਬ੍ਰੇਰੀ ਵੇਖ ਕੇ, ਇੱਥੇ ਪਹਿਲੀ ਵਾਰ ਮੈਂ ਆਇਆ, ਮੈਂ ਭਾਈ ਸਾਹਿਬ ਨੂੰ ਕਿਹਾ, ਮੈਂ ਕਹਿੰਦੇ ਅਕਲ ਸਾਡੇ ਵੀਰਾਂ ਨੂੰ ਆ ਜਾਵੇ, ਵੀ ਵੇਖ ਕਿੱਦਾਂ ਪੜ੍ਹਦੇ ਨੇ, ਭਾਵੇਂ ਪੁੱਠਾ ਹੀ ਪੜ੍ਹਦੇ ਨੇ, ਪੜ੍ਹਨ ਦੀ ਤਾਂ ਹੈ, ਸਾਡੇ ਅੱਡੇ 'ਤੇ ਜਾ ਕੇ ਮੈਂ ਚੱਪੀਆਂ ਪਾਉਣੀਆਂ ਸ਼ੁਰੂ ਕਰ ਦੇਣਾ, ਉਹ ਬੰਦੇ ਕਿੱਧਰ ਚੱਲੇ ਜੇ, ਜਾਣਦਾ ਵੀ ਨਹੀਂ ਇਹਨੇ ਯਾਰੀ ਕੱਢ ਲਈ ਦੇ, ਕਿਤਾਬ ਫੜ ਲੱਥ, ਕੋਈ ਚੱਜ ਦੀ ਚੀਜ਼ ਪੜ੍ਹ, ਪਤਾ ਲੱਗੇ ਸਾਡਾ ਧਰਮ ਸ਼ਬਦ ਹੈ, ਸ਼ਬਦ ਗੁਰੂ ਹੈ, ਅਸੀਂ ਪੜ੍ਹਨਾ ਛੱਡ ਦਿੱਤਾ ਤਾਂ ਸਾਡੇ ਵਿੱਚ ਅੱਜ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਨੇ, ਤਾਂ ਸਾਡੇ ਵਾਸਤੇ ਮੁੱਦਾ ਬਣਦਾ, ਉਹਦਾ ਮੁੱਦਾ ਕੋਈ ਸਿੱਖਾਂ ਵਾਸਤੇ ਨਾ ਅੱਜ ਤੱਕ ਹੋਇਆ ਨਾ ਹੋਏਗਾ। ਅਗਿਆਨਤਾ ਦਾ ਮੁੱਦਾ ਹੈ, ਜਦੋਂ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰ ਦੇਵਾਂਗੇ, ਸਾਡੇ ਵਾਸਤੇ ਕੋਈ ਮੁੱਦਾ ਨਹੀਂ। ਸੋ ਬਹੁਤਾ ਸਮਾਂ ਨਾ ਲੈਂਦਾ ਹੈ ਅਰਦਾਸ, ਇੱਥੇ ਹੀ ਆਪਣੇ ਵਿਚਾਰਾਂ ਨੂੰ ਸੀਮਿਤ ਕਰੇਗਾ। ਬੋਲਦਿਆਂ ਬਹੁਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਹੋਣਗੀਆਂ, ਲਫਜ਼ ਵੱਧ ਘੱਟ ਕਹਿ ਗਏ ਹੋਣਗੇ, ਕਿਉਂਕਿ ਦਾਸ ਕੋਈ ਪ੍ਰਚਾਰਕ ਨਹੀਂ। ਭਾਈ ਸਾਹਿਬ ਨੇ ਦੱਸ ਦਿੱਤਾ ਹੈ, ਤਕਰੀਬਨ 1.5 ਸਾਲ ਦਾ ਮੇਰਾ ਜਨਮ ਹੈ, 1.5 ਸਾਲ ਤੋਂ ਇੱਧਰ ਤੁਰੇ ਹਾਂ। ਜੋ ਅੱਜ ਗੁਰੂ ਗ੍ਰੰਥ ਸਾਹਿਬ ਦੀ ਇੰਡੀਵਿਜੁਅਲ ਸਟੱਡੀ, ਆਪਣੀ ਇੰਡੀਪੈਂਡੈਂਟ ਸਟੱਡੀ ਕਰਕੇ ਪਤਾ ਲੱਗਾ, ਉਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਚੱਲੇ ਹਾਂ। ਜੇ ਕੋਈ ਆਪ ਜੀ ਨੂੰ ਸ਼ੱਕ ਹੋਵੇ ਜਾਂ ਸ਼ੰਕਾ ਹੋਵੇ, ਆਪ ਜੀ ਨੂੰ ਗੱਲ ਬਾਰੇ ਨਾ ਆਪ ਸਹਿਮਤ ਹੋਵੋ, ਤਾਂ ਦੱਸ ਦਿੱਤੇ ਜਾਂ ਬਾਅਦ 'ਚ
ਮੈਨੂੰ ਪੁੱਛ ਸਕਦੇ ਜੇ, ਲੇਕਿਨ ਇੱਕ ਆਦਤ ਬਣਾ ਲਓ ਆਪਣੀ, ਜਿਹੜਾ ਬੰਦਾ ਇੱਥੇ ਬੋਲ ਕੇ ਜਾਵੇ ਨਾ ਉਹਨੂੰ ਢਾਲ ਮਾਰ ਜਾ ਕੇ, ਭਾਈ ਸਾਹਿਬ ਆਹ ਗਲਤ ਬੋਲੀ ਹੈ ਤੈਨੂੰ ਗੱਲ, ਅਤੇ ਮੈਂ ਵੀ ਵਿੱਚੇ ਜਿੰਨਾ ਚਿਰ ਸਾਡੀ ਇਹ ਆਦਤ ਨਹੀਂ ਨਾ ਬਣਦੀ ਉਹਨਾਂ ਚਿਰ ਸਾਡੇ ਇੱਥੇ ਸਟੇਜਾਂ ਤੋਂ ਬਾਬੇ ਨਾਨਕ ਨੂੰ ਅੱਖਾਂ ਮਿਟਾ ਕੇ ਬਾਬਿਆਂ ਨੇ ਅਡਾਉਣੀ ਅੱਖਾਂ ਮਟੀ ਅਡਾਉਣਾ ਸ਼ੁਰੂ ਕਰ ਦਿੰਦੇ। 35,000 ਮਾਈਲ ਤੁਰ ਕੇ ਸਫ਼ਰ ਤੈਅ ਕੀਤਾ ਹੈ, ਮੈਨੂੰ ਹੁਣ ਕੋਈ ਕਹੇ ਭਾਈ ਸਾਹਿਬ ਤੁਸੀਂ, ਮੈਂ ਜਹਾਜ਼ 'ਤੇ ਆਇਆ, ਮੈਨੂੰ ਕੋਈ ਕਹੇ ਮੈਂ ਟਿਕਟ ਖਰੀਦੀ ਹੈ ਨਹੀਂ ਕੀਤੀ, ਅਤੇ ਮੈਨੂੰ ਕੋਈ ਕਹੇ ਭਾਈ ਸਾਹਿਬ ਤੁਰ ਕੇ ਆ ਗਏ, ਗੁੱਸਾ ਚੜ੍ਹਦਾ ਨਾ, 150-200 pounds ਲੱਗ ਗਏ ਆ। ਹੁਣ ਅਸੀਂ ਬਾਬੇ ਨਾਨਕ ਦੇ 35,000 miles ਤੈਅ ਕੀਤੇ ਹੋਏ ਸਫ਼ਰ ਨੂੰ ਉਡਾਉਣਾ ਸ਼ੁਰੂ ਕਰ ਦਿੱਤਾ। ਸੋ ਇਸ ਕਰਕੇ ਜਿਹੜੀ ਸਿਧਾਂਤ ਤੋਂ ਉਲਟ ਗੱਲ ਲੱਗਦੀ ਹੈ, ਤੁਹਾਡਾ ਫਰਜ਼ ਬਣਦਾ ਹੈ। ਸੰਗਤ ਤੁਹਾਨੂੰ ਤਾਂ ਹੀ ਕਹਿੰਦੇ ਨੇ, ਸੰਗਤ ਦਾ ਨਾਮ ਕੀ ਹੈ, ਸੱਚ ਦੀ ਸੰਗਤ, ਅਤੇ ਜੇ ਤੁਸੀਂ ਸੱਚ ਦੇ ਆਧਾਰ 'ਤੇ ਫੈਸਲਾ ਨਹੀਂ ਕਰ ਸਕਦੇ ਫਿਰ ਸੰਗਤ ਨਹੀਂ। ਇਸ ਕਰਕੇ ਤੁਹਾਡਾ ਫਰਜ਼ ਬਣਦਾ ਹੈ ਬਾਹਰ ਜਾ ਕੇ ਜੇ ਤੁਹਾਨੂੰ ਕੁਛ ਸ਼ੰਕਾ ਪੁੱਛੋ, ਭਾਈ ਸਾਹਿਬ ਆਹ ਗੱਲ ਤੁਸੀਂ ਬੋਲ ਕੇ ਗਏ ਜੀ, ਵੈਸੇ ਤਾਂ ਜਿਹੜਾ ਭਾਈ ਸਾਹਿਬ ਜਿੱਦਾਂ ਬੋਲਿਆ ਇੱਦਾਂ ਗੁਰਦੁਆਰਿਆਂ ਦੇ ਵਿੱਚ ਲਿਆਉਣਾ ਸ਼ੁਰੂ ਕਰੀਏ ਹੌਲੀ ਹੌਲੀ, ਤਾਂ ਕਿ ਫ੍ਰੀ ਹੋ ਜਾਓ ਤੁਸੀਂ, ਤੁਹਾਡੇ 'ਤੇ ਵਿਚਾਰ ਥੋਪੀ ਨਾ ਜਾਵੇ, ਤੁਹਾਡੇ ਨਾਲ ਡਿਸਕਸ਼ਨ ਹੋਵੇ। ਕ੍ਰਿਸ਼ਨ ਪ੍ਰੇਰਣਾ ਦਾ ਪ੍ਰਤੀਕ ਹੈ, ਤੁਹਾਡੇ ਅੰਦਰ ਕ੍ਰਿਸ਼ਨ ਪੈਦਾ ਹੋਣਾ। ਗੁਰੂ ਨਾਨਕ ਨੇ ਕ੍ਰਿਸ਼ਨ ਪੈਦਾ ਕੀਤੇ ਨੇ, ਗੁਰੂ ਪਾਤਸ਼ਾਹ ਜੀ ਕ੍ਰਿਸ਼ਨ ਪੈਦਾ ਕਿਵੇਂ ਸੁਚਿਆਰ ਹੋਏ, ਕ੍ਰਿਸ਼ਨ ਹੈ। ਜਿੰਨੇ ਚਿਰ ਕ੍ਰਿਸ਼ਨ ਪੈਦਾ ਨਾ ਹੋਏਗਾ ਉਹਨੇ ਚਿਰ ਪ੍ਰੇਰਣਾ ਨਹੀਂ ਪੈਦਾ ਹੋਈ। ਪੁੱਛੋ ਪੁੱਛੋ ਜਿਹੜਾ ਆਉਂਦਾ ਪੁੱਛੋ। ਸੋ ਇਸ ਤਰ੍ਹਾਂ ਕਹਿ ਕੇ ਦਾਸ ਕਿਵੇਂ ਦਾ ਜਾ ਚੁੱਕਿਆ, ਪਿਆਰ ਨਾਲ ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।